तेरी गत में तो तुम्हें जाने क्या को आग बखाना है, तेरी गत में तुम्हें जाने हे परमेश्वर तू अपनी गत में जानता है। ये तो होगी निराकार की गल, दरगाह का सच हो गया। जे इत्थे दा सच कहिए जिहड़ा एक है ये अपनी गत में आपे जानता है, ये भी अपनी गत आपे जानता है, इत्थे एक है ना। या तो परमेश्वर अपनी गत में आप जानता, ये परमेश्वर का ही अंश है, एक परमेश्वर का अंश है। देखो अद्धा राम की अंश है, साबत परमेश्वर की अंश है, खजाने की अंश हो गया हुण। एक जिहड़ा साबत सूरत है ना दस्तार सरा, वह परमेश्वर की अंश बनूगा हुण, खजाने की अंश। राम की अंश नहीं है, राम की अंश अद्धा है। बूंद साबत है ना, बूंद समुंदर की अंश है, वो एक रुपया साबत खजाने की अंश है ना, खजाने का पार्ट है वो। ये गुरु की अंश है, जेड़ा नानक गुरु की अंश है, गुरु नहीं है, अंशा अवतार कहते, ये अंशा अवतार है, इनू अंशा अवतार कहते ने, दसम ग्रंथ जाया अंशा अवतार कहते। इतने संसार च भी अंशा अवतार ने, संसार का अंश अवतार की है जीवात्मा, एक का अंश है। जेडे अंशा अवतार होए ने संसार दे विच जिन्ने इन्होंने लिखे ने सब कालवस पे हैं, कालवस ने। जेडे हिंदू मत ने अंशा अवतार लिखे ने सारे कालवस पे हैं, जेडे परमेश्वर के अंशा अवतार ने वह काल जितया हो। अपनी गत में तापे जाने, एक भी अपनी गत में तापे जानता है। तुमरी उस्तत एक दी उस्तत कौन करू जो आप एक ब्रह्म ज्ञानी की गत ब्रह्म ज्ञानी जाना ज्ञानी जान और क्या को आंखों में खाने क्या को आंखों में खाने दूजा का की दसूगा ने बारे दूजा के मैं दसूगा दूजा नहीं दस सकता दूजा कौन है दूजा मन को जड़ा है वो मन वास्ते आया है दूजा मन है दूजी माया माया और मन एक ने दूजा नु तां गया जिन्ना चिर माया नाल जुड़िया होया दूजा है मन है माया दूजी है तू आपे गुप्ता आपे प्रगट आपे सब रंग मन है आपे गुप्ता आपे प्रगट शब्द विच तू प्रगट है जोत विच तू गुप्त है जे नहीं बोलता एक गुप्त कोई पता नहीं किसी एक है तो जो बोलता गल करता है प्रगट है तेरे शब्द करके प्रगट है जोत करके तू गुप्त है मन करके प्रगट है या शब्द दुआ आ जाता है मन मर्जी का शब्द आ जाता फिर भी प्रगट है अद्धा गुप्त है ऐ लोग का सच है ऐस लोग का सच की है कि नानक दास मुख से जो बोले यहां सच जोत करके सच खान गुप्त है सानू कोई नहीं पता जोत का किन्नी जोतों ने की गल है किन्नी गिनती है नहीं ना पता शब्द करके जानता सारे संसार शब्द करके प्रगट है तू हुक्म करके प्रगट है जोत करके कोई प्रगट नहीं ਜੋਤ ਬਾਰੇ ਕੋਈ ਗਿਆਨ ਨਹੀਂ ਕਿਸੇ ਨੂੰ ਜੋਤ ਬਾਰੇ ਤਾਂ ਆਤਮ ਗਿਆਨ ਤਾਂ ਹੀ ਆਉਣਾ ਜੋਤ ਬਾਰੇ ਆਪਣਾ ਹੀ ਪਤਾ ਲੱਗਣਾ ਸ਼ਬਦ ਬਾਰੇ ਤੇਰਾ ਪਤਾ ਲੱਗਣਾ ਖਜ਼ਾਨੇ ਦੇ ਵਿੱਚੋਂ ਆਵਾਜ਼ ਆਉਣੀ ਹੈ ਉਹਦਾ ਪਤਾ ਲੱਗਣਾ ਜੋਤ ਬਾਰੇ ਆਪਣਾ ਪਤਾ ਲੱਗਣਾ ਜੋਤ ਬਾਰੇ ਨਹੀਂ ਪਤਾ ਲੱਗਣਾ ਹੋਰ ਕਿਤੋਂ ਜੋਤ ਆਤਮ ਜੋਤ ਤੋਂ ਹੀ ਪਤਾ ਲੱਗਣਾ ਰੰਗ ਰੂਪ ਦਾ ਨਹੀਂ ਪਤਾ ਲੱਗਣਾ ਰੰਗ ਰੂਪ ਆਪਣਾ ਹੀ ਹੈ ਆਤਮ ਰੰਗ ਆਤਮ ਰਸ वो नहीं पता लगना जोत आ गए अपना पता लगना एक ही है वो भी सारे एक एक ने एक साबते ने खजाना नौ है रुपया तो एको एक है सारे सिक्का तो उही है सिक्के का कोई फर्क नहीं बड़ा छोटा नहीं है इतना कोई भी यही भुलेखा है लोगों को
ਇਹਦਾ ਹੀ ਨਹੀਂ ਪਤਾ, ਇਸੇ ਗੱਲ ਦਾ ਨਹੀਂ ਪਤਾ। ਆਹੀ ਗੁਰਮਤ ਇੱਕ ਨਵੀਂ ਗੱਲ ਕਹਿੰਦੀ ਹੈ, ਜਾਂ ਇੱਕ ਅਗਰ ਪਈ ਹੈ ਸਾਰੇ ਬਰਾਬਰ ਨੇ, ਫਿਰ ਉੱਥੇ ਇਹ ਵੀ ਇੱਕ ਹੈ, ਖਜ਼ਾਨੇ 'ਚ ਪੈ ਗਿਆ, ਸਾਰੇ ਹੀ ਇੱਕ ਰੁਪਈਆ ਹੀ ਨੇ, ਇੱਕੋ ਇੱਕ ਰੁਪਏ ਦੀ ਇੱਕੋ ਜਿਹੀ ਵੈਲਿਊ ਹੈ ਸਾਰਿਆਂ ਦੀ। ਪਰ ਜੇ ਖਜ਼ਾਨੇ ਦੀ ਇਕੱਠੀ ਵੈਲਿਊ ਰੱਖੀਏ, ਇਕੱਠੀ ਬਹੁਤ ਜ਼ਿਆਦਾ, ਜਿਹੜੀ ਇਕੱਠੀ ਆਵਾਜ਼ ਪੈਦਾ ਹੁੰਦੀ ਹੈ, ਇਕੱਠੀ ਸਲਾਹ ਹੈ, ਪਾਰਲੀਮੈਂਟ ਦੇ ਚਾਹੇ ਕਰੋੜ ਮੈਂਬਰ ਹੈ, ਇਕੱਲਾ ਇਕੱਲਾ ਜੋ ਕਾਨੂੰਨ ਬਣ ਗਿਆ ਇਕੱਠਿਆਂ ਨੇ ਸਮੁੱਚੇ ਤੌਰ 'ਤੇ ਪਾਸ ਕਰ ਲਿਆ, ਕੋਈ ਉਹਦਾ ਵਿਰੋਧ ਕਰ ਲੂਗਾ? ਇਕੱਲਾ ਕਿਵੇਂ ਕਰੂਗਾ ਉਹਦਾ ਵਿਰੋਧ? ਇਕੱਲਾ ਇਕੱਲੇ ਸਾਰੇ ਦਾਸ ਨੇ ਹੁਕਮ ਦੇ, ਇੱਥੇ ਵੀ ਦਾਸ ਨੇ, ਉੱਥੇ ਵੀ ਦਾਸ ਨੇ, ਸਾਰਿਆਂ ਦਾ ਜੋ ਸਲਾਹ ਹੈ। ਆਪਾਂ ਪਿੰਡ ਦੇ ਵਿੱਚ ਕੋਈ ਕਾਨੂੰਨ ਬਣਾ ਲੈਂਦੇ ਹਾਂ, ਸਾਰਿਆਂ ਨੂੰ ਮੰਨਣਾ ਪੈਂਦਾ, ਉਹਨੂੰ ਸਾਰੇ ਉਹਦੇ ਅਧੀਨ ਹੋ ਜਾਂਦੇ, ਆਪਣਾ ਹੀ ਬਣਾਇਆ ਹੁੰਦਾ, ਚਾਹੇ ਉਹ ਤਾਂ ਅੱਕੀ ਨਹੀਂ ਹੋਇਆ ਜਾ ਸਕਦਾ। ਕਾਨੂੰਨ ਨੂੰ ਤੁਸੀਂ ਬਦਲ ਲਓ ਸਾਰੇ ਇਕੱਠੇ ਹੋ ਕੇ, ਬਦਲ ਸਕਦੇ ਹੋ, ਉਹ ਵੀ ਸਾਰੇ ਸਮੁੱਚੀ ਜੇ ਇੱਕ ਹੋ ਜਾਏ ਤੁਹਾਡੀ ਰਾਏ, ਉਹ ਤਾਂ ਆਕੀ ਇਕੱਲਾ ਨਹੀਂ ਕੋਈ ਹੋ ਸਕਦਾ। ਇਸ ਕਰਕੇ ਇੱਥੇ ਦਾ ਸੱਚ ਕੀ ਹੈ, ਆਪੇ ਗੁਪਤਾ ਆਪੇ ਪ੍ਰਗਟ, ਅੱਧਾ ਅੱਧਾ ਹੋ ਕੇ, ਜਿਹੜਾ ਅੰਦਰ ਸਾਹ ਲੈਂਦਾ ਗੁਪਤਾ, ਜਿਹੜਾ ਬਾਹਰ ਹੈ ਪ੍ਰਗਟ ਹੈ, ਜਿਹੜਾ ਬਾਹਰ ਖੇਡਦਾ ਨਾ ਉਹ ਪ੍ਰਗਟ ਹੈ, ਅੰਦਰ ਜਿਹੜਾ ਸਾਹ ਲੈਂਦਾ ਗੁਪਤ, ਆਪੇ ਗੁਪਤਾ ਆਪੇ ਪ੍ਰਗਟ ਹੈ ਸੰਸਾਰ ਦੇ ਵਿੱਚ। ਉੱਧਰ ਖਜ਼ਾਨਾ ਗੁਪਤ ਹੈ, ਖਜ਼ਾਨੇ 'ਚੋਂ ਜਿਹੜੀ ਆਵਾਜ਼ ਆਉਂਦੀ ਉਹ ਪ੍ਰਗਟ ਹੈ, ਖਜ਼ਾਨੇ ਦੀ ਸ਼ਕਤੀ ਪ੍ਰਗਟ ਹੈ, ਹੁਕਮ ਸ਼ਕਤੀ ਹੈ ਖਜ਼ਾਨੇ ਦੀ, ਉਹ ਪ੍ਰਗਟ ਹੈ, ਸ਼ਕਤੀ ਕੰਮ ਕਰਦੀ ਹੈ ਸਾਰੀ, ਇਕੱਲੇ ਦੀ ਸ਼ਕਤੀ ਕੁਛ ਨਹੀਂ ਕਰ ਸਕਦੀ। ਹੁਣ ਪਤਾ ਲੱਗੂ, ਉਸ ਸਾਰੀ ਸ਼ਕਤੀ ਦਾ ਨਾਂ, ਸਾਰੇ ਖਜ਼ਾਨੇ ਦੀ ਸ਼ਕਤੀ ਦਾ ਨਾਂ ਗੁਰੂ ਹੈ। ਨਾਨਕ ਉਹਦਾ ਮੁਕਾਬਲਾ ਕਿਵੇਂ ਕਰ ਲੂਗਾ? ਗੁਰੂ ਪਾਗਲ ਹੈ ਨਾਨਕ, ਖਜ਼ਾਨੇ ਦੇ ਵਿੱਚ ਵੀ ਨਹੀਂ ਕੋਈ ਕਰਦਾ ਉਹਦਾ ਮੁਕਾਬਲਾ, ਸਭ ਦਾਸ ਨੇ ਉੱਥੇ, ਉੱਥੇ ਸਭ ਦਾਸ ਨੇ, ਗੁਰੂ ਤਾਂ ਉਹ ਆਪ ਹੈ। ਇੱਥੇ ਜਿਹੜੇ ਬੜੇ ਬਣੇ ਗੁਰੂ ਬਣੇ, ਛੋਟਾ ਨਹੀਂ ਬਣਨਾ ਚਾਹੁੰਦਾ ਕੋਈ, ਜਿਹੜੇ ਗੁਰੂ ਬਣੇ, ਪੀਰ ਬਣੇ, ਸੰਤ ਬਣੇ, ਬੜੇ ਬਣਨ ਦੀ ਕੋਸ਼ਿਸ਼ ਕੀਤੀ। ਜਿੱਥੇ ਕਹਿੰਦਾ ਬੜੇ ਕੀਆਂ ਵਡਿਆਈਆਂ, ਉਹ ਜਿਹੜਾ ਅੰਦਰ ਹੈ ਬੜਾ, ਅੰਦਰਲਾ ਬੜਾ ਹੈ, ਮਾਂ ਉਹਨਾਂ ਨੂੰ ਕਹਿ ਰਿਹਾ ਹੈ ਵੀ ਇਹ ਮੇਰੀ ਵਡਿਆਈ ਨਹੀਂ, ਆ ਜਿਹੜਾ ਬੜਾ ਅੰਦਰਲਾ ਉਹਦੀ ਵਡਿਆਈ, ਮੇਰੇ ਤੋਂ ਵੱਡਾ ਉਹ। ਇੱਥੇ ਵੀ ਦੋ ਵੱਡੇ ਛੋਟੇ ਨੇ ਨਾ, ਇਹ ਗੱਲ ਸੰਸਾਰੀ ਹੈ, ਉੱਥੇ ਵੱਡੇ ਕੀਆਂ ਵਡਿਆਈਆਂ, ਵੱਡਾ ਹੁਕਮ ਸਭ ਤੋਂ ਵਡਿਆਈ ਹੁਕਮ ਦੀ ਹੈ, ਨਾਮ ਵੱਡਾ। ਤਾਂ ਕਹਿੰਦੇ ਨੇ ਰਾਮ ਸੇ ਰਾਮ ਕਾ ਨਾਮ ਸ਼ਕਤੀਸ਼ਾਲੀ ਹੈ, ਪਤਾ ਲੱਗਿਆ ਗੱਲ, ਨਾਮ ਇੱਕ ਦਾ ਨਹੀਂ ਹੈ, ਰਾਮ ਸੇ ਰਾਮ ਕਾ ਨਾਮ ਵੱਡਾ ਹੈ, ਆਹ ਨਾਮ ਵੱਡਾ। ਉਹ ਰਾਮ ਕਹੇ ਤਾਂ ਨਹੀਂ ਵੱਡਾ ਹੈਗਾ, ਵੀ ਰਾਮ ਕਹਿ ਤਾਂ ਵੱਡਾ ਹੋ ਗਿਆ, ਗੱਲ ਠੀਕ ਕਹੀ ਸੀ, ਗੱਲ ਤਾਂ ਠੀਕ ਕਹੀ, ਪਰ ਨਾਮ ਦਾ ਨਹੀਂ ਪਤਾ ਲੱਗਿਆ ਨਾਮ ਕੀ ਹੁੰਦਾ। ਰਾਮ ਉੱਥੇ ਰਾਮ ਕਾ ਨਾਮ ਵੱਡਾ, ਰਾਮ ਨੇ ਸਾਰੇ, ਉਹਨਾਂ ਦੇ ਹੁਕਮ ਹੈ ਸਾਰਿਆਂ ਦਾ, ਉਹ ਵੱਡਾ ਹੈ, ਸਾਰੇ ਹੀ ਰਾਮ ਉਹਨੂੰ ਸਿਰ ਝੁਕਾਉਂਦੇ ਨੇ। ਸਾਰੇ ਰਾਮ, ਕਿਉਂਕਿ ਉਹਨਾਂ ਦੀ ਆਪਣੀ ਸਲਾਹ ਹੈ ਨਾ, ਉਹਨਾਂ ਦਾ ਆਪਣਾ ਹੁਕਮ ਹੈ, ਕਿਸੇ ਬਗਾਨਾ ਹੈ, ਉਹ ਵੱਡਾ। ਹੁਣ ਜਿਹੜਾ ਗੁਰੂ ਬਣਦਾ ਹੈ, ਉਹ ਵੱਡਾ ਬਣਨਾ ਚਾਹੁੰਦਾ ਸੰਸਾਰ 'ਚ, ਅਸਲ 'ਚ ਮੇਰੀ ਇੱਜ਼ਤ ਹੋਵੇ, ਮੈਨੂੰ ਲੋਕ ਮੱਥਾ ਟੇਕਣ। ਗੁਰਬਾਣੀ ਨੇ ਕੀ ਵਰਸ਼ਨ ਦਿੱਤਾ, ਆਪਾਂ ਨੂੰ ਕੋ ਜੋ ਜਾਣਾ ਉੱਚਾ ਸੋਈ ਗਣੀਏ, ਉਹ ਨੀਚ ਹੈ। ਜੇ ਨਾਨਕ ਨੂੰ ਗੁਰੂ ਬਣਾਤਾ, ਨੀਚ ਬਣਾਤਾ ਤੁਸੀਂ ਉਹਨੂੰ, ਉੱਚਾ ਬਣਾਉਣ ਲੱਗੇ ਸੀ, ਗੁਰੂ ਬੇਵਕੂਫ ਨਹੀਂ ਸੀਗੇ, ਪੱਟ ਬੇਵਕੂਫ ਨਹੀਂ ਸੀ, ਪੱਟਾਂ ਦਾ ਦਰਜਾ ਗੁਰੂਆਂ ਦੇ ਬਰਾਬਰ ਹੈ, ਭਗਤ ਨੇ ਪੱਟ ਵੀ ਬਾਣੀ ਦਰਜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਪਰ ਇਹ ਬਹੁਤੇ ਅਕਲਮੰਦ ਜਲ ਹੋ ਜਾਂਦੇ ਨੇ ਨਾ,
ਸਿੱਖ ਬਹੁਤੇ ਅਕਲਮੰਦ ਹੋ ਗਏ, ਜ਼ਿਆਦਾ ਗੁਰੂ ਤੋਂ ਗਾਹਾਂ, ਜਿਹਨਾਂ ਨੂੰ ਆਸਾਨ 'ਤੇ ਚੜ੍ਹ ਗਈ ਅਸੀਂ ਇੱਜ਼ਤ, ਖੱਡੇ 'ਚ ਗੇਰਤੀ ਸਿੱਖੀ ਸਾਰੀ। ਆਹ ਦਫ਼ਾ ਲਾਗੂ ਹੋ ਜਾਂਦੀ ਹੈ ਜਿਹੜਾ ਬੜਾ ਬਣਦਾ ਇੱਥੇ। ਆਪਾਂ ਨੂੰ ਕੋ ਜੋ ਭਲਾ ਕਹਾਵੇ ਕਿਸੇ ਭਲਾਈ ਨਿਕਟ ਨਾ ਆਵੇ, ਇਹ ਕਾਨੂੰਨ ਹੈ ਦਰਗਾਹ ਦਾ, ਇਹ ਨਾਨਕ ਦੀ ਕਹੀ ਹੋਈ ਗੱਲ ਨਹੀਂ। ਜੇ ਤੁਸੀਂ ਕਿਸੇ ਨੂੰ ਬੜਾ ਬਣਾਉਣਾ ਹੈ, ਬੜਾ ਕੋਈ ਕਹਾਇਆ, ਉਹ ਦਰਗਾਹ ਦੇ ਵਿੱਚ ਸਭ ਤੋਂ ਨੀਚ ਮੰਨਿਆ ਜਾਊਗਾ। ਜੇ ਤਾਂ ਦਰਗਾਹ ਦੇ ਵਿੱਚ ਨੀਚ ਬਣਾਉਣਾ ਨਾਨਕ ਨੂੰ ਤਾਂ ਕਹਿ ਲਓ ਗੁਰੂ, ਜੇ ਵੱਡਾ ਬਣਾਉਣਾ ਫਿਰ ਕਹੋ ਭਗਤ। ਕਿਉਂ ਕਹੋ ਭਗਤ? ਭਗਤ ਸਭ ਤੋਂ ਛੋਟਾ ਹੁੰਦਾ, ਭਗਤ ਕਿਸੇ ਦੀ ਭਗਤੀ ਕਰਦਾ ਹੁੰਦਾ, ਭਗਤ 'ਤੇ ਕੋਈ ਉੱਪਰ ਹੁੰਦਾ, ਭਗਤ ਨੇ ਭਗਤੀ ਕਰਨੀ ਹੈ। ਜਿਹੜਾ ਭਗਤੀ ਕਰਦਾ ਕੁਛ ਪ੍ਰਾਪਤੀ ਵਾਸਤੇ ਕਰਦਾ, ਭਗਤ ਮੰਗਦਾ ਹੁੰਦਾ, ਦਾਤਾ ਨਹੀਂ ਹੁੰਦਾ। ਭਗਤ ਨੇ ਭਗਤੀ ਕਰਕੇ ਉਹ ਮੰਗਣਾ, ਭਗਤ ਮੰਗਦਾ ਹੁੰਦਾ, ਦਾਤਾ ਨਹੀਂ ਹੁੰਦਾ, ਗੁਰੂ ਦਾਤਾ ਹੁੰਦਾ। ਪਰ ਗੁਰਬਾਣੀ ਦਾ ਕਹਿੰਦੀ ਇੱਕ ਦਾਤਾ ਸਭ ਮੰਗਦੇ, ਤੂੰ ਦਾਤਾ, ਦਾਤਾਰ ਤੇਰਾ ਦਿੱਤਾ ਖਾਵਣਾ। ਫਿਰ ਨਾਨਕੇ ਕਿਉਂ ਕਹਿੰਦਾ ਤੂੰ ਦਾਤਾ, ਦਾਤਾਰ ਤੇਰਾ ਦਿੱਤਾ ਖਾਵਣਾ ਜੇ ਗੁਰੂ ਹੈ? ਕਦੇ ਕਹਿੰਦਾ ਉਹ ਕਿਉਂ ਕਹਿੰਦਾ? ਝੂਠ ਬੋਲਦਾ, ਸਾਰੀ ਬਾਣੀ ਝੂਠੀ ਹੋ ਜੂਗੀ। ਸਾਰੀ ਬਾਣੀ ਨੂੰ ਰੱਦੀ ਟੋਕਰੀ ਸਿਰਦਾ ਸੀ, ਚਿੱਕੜ ਆਟਾ ਕੀਚੜ ਆਟਾ ਗਿਰਪੜਿਆ ਕਛੂ ਨਾ ਆਇਆ ਹੱਥ, ਹੱਥ ਕੀ ਆਉਣਾ ਸੀ ਇਹਨਾਂ ਦੇ, ਚਿੱਕੜ ਸਿਰਤੀ ਸਾਰੀ ਬਾਣੀ ਇਹਨਾਂ ਨੇ, ਸਾਰੀ ਗੱਲ ਕਹੀ ਤਾਂ ਸੁਹਾੜ ਆਤੀ। ਬੜੇ ਸਿਆਣਿਆਂ ਨੇ ਤਿੰਨ ਵਾਰ ਧੰਨ ਧੰਨ ਲਾਉਂਦੇ ਨੇ ਨਾਨਕ ਦੇ ਨਾਲ, ਕਿੱਥੇ ਲਾਇਆ ਧੰਨ ਨਾਨਕ ਦੇ ਨਾਲ, ਕਿੱਥੇ ਲਾਇਆ? ਤੁਸੀਂ ਬੜਾ ਬਣਾ ਦਿਓਗੇ, ਅਸਲ 'ਚ ਆਪ ਬੜਾ ਬਣਨਾ ਚਾਹੁੰਦੇ ਹੋ, ਅੰਦਰ ਤੁਹਾਡੇ ਹੋਰ ਕੁਛ ਹੈ, ਬਾਹਰੋਂ ਕੁਛ ਹੋਰ ਕਰਦੇ ਹੋ। ਨਾਨਕ ਨਾਨਕ ਕਿਹਾ ਹੋਇਆ ਸਾਰੇ ਗੁਰੂਆਂ ਨੇ, ਨਾਨਕੇ ਕਿਹਾ ਹੋਇਆ, ਧੰਨ ਧੰਨ ਤਾਂ ਕਿਤੇ ਨਹੀਂ ਕਿਹਾ। ਕਿਉਂ? ਘੱਟ ਇੱਜ਼ਤ ਕਰਦੇ ਸੀ, ਇੱਜ਼ਤ ਹੁੰਦੀ ਆ ਗੱਲ ਮੰਨਣ ਨਾਲ, ਗੱਲ ਇੱਕ ਨਹੀਂ ਮੰਨਣੀ, ਗੱਲ ਦੀ ਪਰਵਾਹ ਨਹੀਂ ਕਰਨੀ, ਧੰਨ ਧੰਨ ਕਹੀ ਜਾਣਾ, ਪਖੰਡ ਹੈ ਸਭ, ਪਖੰਡ, ਇਹ ਤਾਂ ਪਖੰਡ ਹੈ, ਇਹ ਤਾਂ ਫਰੌਡ ਹੈ, ਧੋਖਾ ਹੈ, ਆਪਣੇ ਆਪ ਨਾਲ ਵੀ ਲੋਕਾਂ ਨਾਲ ਵੀ ਦਿਖਾਉਣ ਵਾਸਤੇ। ਮੈਂ ਬੜਾ ਸ਼ਰਧਾਵਾਨ ਹਾਂ, ਅੰਦਰ ਕੀ ਹੈ? ਮਾਇਆ ਦੀ ਭੁੱਖ, ਗਿਆਨ ਦਾ ਇੱਕ ਭੋਰਾ ਨਹੀਂ, ਅਕਲ ਦੇ ਅੰਨੇ ਬਿਲਕੁਲ, ਗੁਰਬਾਣੀ ਦੀ ਸਮਝ ਕੋਈ ਨਹੀਂ, ਕਿੱਥੋਂ ਹੋਣੀ ਸੀ ਸਮਝ ਇਹਨਾਂ ਨੂੰ? ਅੰਦਰ ਤਾਂ ਇਹਨਾਂ ਦੇ ਭੰਗਾਰ ਭਰੀ ਹੋਈ। ਜਿਹੜਾ ਭਗਤ ਹੈ ਉਹ ਮੰਗਤਾ ਹੁੰਦਾ, ਨਾਨਕ ਮੰਗੈ ਨਾਮ ਨਾਮ, ਕਿਰਪਾ ਕਰੋ, ਮੰਗਤਾ ਹੁੰਦਾ ਭਗਤ। ਇਹਨਾਂ ਨੂੰ ਮੰਗਤੇ ਹੀ ਰਹਿਣ ਦਿਓ, ਮੰਗਤੇ ਤੁਸੀਂ ਬਣੋਗੇ। ਜੇ ਉਹਨਾਂ ਨੂੰ ਗੁਰੂ ਬਣਾ ਤਾ, ਫਿਰ ਖਾਲਸਾ ਆਪ ਗੁਰੂ ਬਣ ਗਿਆ ਬਾਅਦ 'ਚ, ਤੁਹਾਨੂੰ ਵੀ ਗੁਰੂ ਬਣਾ ਤਾ ਉਹਨਾਂ ਨੇ ਗੁਰੂ ਖਾਲਸਾ ਕਹਿ ਕੇ, ਹੰਕਾਰ ਤਾਂ ਹੀ ਆ ਗਿਆ। ਖਾਲਸਾ ਗੁਰੂ ਦਾ ਮਤਲਬ ਇਹ ਨਹੀਂ ਖਾਲਸਾ ਗੁਰੂ ਹੈ, ਇਹ ਗੁਰੂ ਦਾ ਖਾਲਸਾ, ਖਾਲਸਾ ਕਾਲ ਪੁਰਖ ਕੀ ਫੌਜ, ਖਾਲਸੇ ਨੂੰ ਗੁਰੂ ਬਣਾ ਤਾ। ਦੇਖੋ ਅਰਥ, ਕਿਉਂ ਪਹਿਲਾਂ ਗੁਰੂ ਸੀ ਨਾ, ਬਈ ਹੁਣ ਤੁਸੀਂ ਮੇਰੇ ਗੁਰੂ ਹੋ। ਵਾਹ ਭਾਈ ਵਾਹ, ਚੰਗੀ ਗੱਲ। ਆ ਪੰਜ ਪਿਆਰੇ ਦਸਮ ਪਾਤਸ਼ਾਹ ਦੇ ਗੁਰੂ ਬਣ ਗਏ, ਇਹਨਾਂ ਦਾ ਗੁਰੂਆਂ ਦੀ ਫਿਰ ਇੱਜ਼ਤ ਕਾਹਦੀ ਰਹਿ ਗਈ? ਆਪਾਂ ਕਾਹਦੇ ਕਰੀਏ? ਜੇ ਖਾਲਸੇ ਤੋਂ ਅੰਮ੍ਰਿਤ ਛਕ ਕੇ ਗੁਰੂ ਹੋ ਗਿਆ, ਖਾਲਸਾ ਗੁਰੂ ਹੋ ਗਿਆ, ਪੰਜ ਪਿਆਰੇ ਗੁਰੂ ਹੋ ਗਏ, ਫਿਰ ਦਸਮ ਪਾਤਸ਼ਾਹ ਨੇ ਕਿਹੜੀ ਗੁਰਿਆਈ ਦਿੱਤੀ? ਪੰਜ ਪਿਆਰਿਆਂ ਤੋਂ ਛੋਟੀ ਆ ਗੁਰੂ ਗ੍ਰੰਥ ਸਾਹਿਬ ਉਹ ਗੁਰਿਆਈ। ਜੋ ਮਰਜ਼ੀ ਬਦਲ ਲਓ ਇਹ 'ਚ, ਫਿਰ ਤੁਸੀਂ ਪੰਕਤੀਆਂ ਜਿਹੜੀਆਂ ਮਰਜ਼ੀ ਕੱਢ ਦਿਓ, ਪੰਜ ਪਿਆਰੇ ਇਕੱਠੇ ਹੋ ਕੇ ਸਾਰਾ ਬਦਲ ਦਿੰਦੇ, ਰਿਵਾਈਜ਼ ਕਰ ਦਿੰਦੇ ਸਾਰੇ ਨੂੰ, ਫਿਰ ਤਾਂ ਪਾਵਰ ਹੈ ਤੁਹਾਡੇ ਕੋਲ। ਉਹ ਗੁਰੂ ਗੋਬਿੰਦ ਸਿੰਘ ਦਾ ਚੇਲਾ ਹੋ ਗਿਆ ਪੰਜ ਪਿਆਰਿਆਂ ਦਾ, ਗੁਰੂ ਗੋਬਿੰਦ ਸਿੰਘ ਵਾਲੀ ਗੁਰਿਆਈ ਗੁਰੂ ਗ੍ਰੰਥ ਸਾਹਿਬ ਕੋਲ ਹੈ। ਪੰਜ ਪਿਆਰਿਆਂ ਨੂੰ ਘੱਟ ਪਾਵਰ ਹੈ, ਇਹ ਛੋਟੀ ਹੈ। ਗੁਰੂ ਗੋਬਿੰਦ ਸਿੰਘ ਨੇ ਆਪਣੀ ਪਾਵਰ ਦਿੱਤੀ ਹੈ, ਖਾਲਸੇ ਕੋਲ ਤਾਂ ਵੱਧ ਪਾਵਰ ਹੈ। ਫਿਰ ਪੰਜ ਪਿਆਰੇ ਇਕੱਠੇ ਹੋ ਕੇ ਜਿੰਨਾ ਮਰਜ਼ੀ ਨੂੰ ਰਿਵਾਈਜ਼ ਕਰ ਲਓ,
जो मर्जी छाटी गल पर डरते कहते हो कि कुछ कही जाते ने अन्ने बोले ने सारे जितने दूए किसी होर धर्म वाले ने सवाल खड़े करते ने वो जवाब की है कोई जवाब नहीं चुप करते सवाल कोई जवाब नहीं उन्होंने को जिमें ब्राह्मण झूठा से तो ज्यादा झूठे ने ज्यादा पागले ने बेवकूफ ने बिल्कुल ही अन्ने बोले ने माया ने मत मारी हुई है बड़ा बनाते बनाते कख भी नहीं छड़िया कमले ते पट्टा तो कहा लिया सतगुर नानक भगत करी एक मन तन मन तन गोबिंद दी उदा ही तुसी करना सी जिवें नानक ने किया उदा सिखा ने करना सी तन मन तन गोबिंद नू देना सी तुसी भी नानके बन जाते हो सारे नानके बन गए नानक का मतलब है कोई लफज का नानको नानक नहीं रहा जिन्हों तुसी नानक समझते हो जो नानक हुंदा ना शरीर करके तो सारे अपने नाल नानक नहीं सी वरत सकते नानक शब्द होर तरह का हो गया ये गुणवाचक शब्द है नानक हूँ जिवें रामदास गुणवाचक शब्द है जिसके हृदय पार ब्रह्म का निवास तिसका नाम सत रामदास और रामदास कोई भी हो सकता जिहड़ा रविदास भगत है रामदास है उन्हें भी रामदास है कहने असि वो रविदास कहते ने रामदास कहने आप रामदास ही कहने रविदास ही तो कहते रामदास है असल साड़ी बोली जो नाम रामदास है हिंदी वाले रविदास कह देंगे वो हिंदी बोली है बोली का ही फर्क है और तो कुछ नहीं रामदास तो गुरु चौथे पातशाह का नाम है नानक का नाम मतलब है अर्थ कि जिदे वर्गा दूसरा कोई नहीं होता संसार ची उस जैसा कोई नहीं जेड़ा इतने साबत सूरत है एक हो गया उसके वर्गा दूसरा कोई नहीं बाकी सब दाड़ है संसार बाकी दाड़ ना अनेक जैसे अनेक नहीं होंगे अनेकता नहीं है जिसमें एकता है सारे सचखंड च नानके ने सचखंड दे वासी सारे रामदास ने सचखंड दे वासी सारे ही कबीर ने सचखंड दे वासी सारे ही गुर अमर ने अमर गुर लिखे उत्थे अमरदास नहीं लिखे अमर गुर तके वरत्या है लगता तो ज्ञान जड़ा अमर हो जाए अमर गुर अमर कर देने वाला ज्ञान जो ज्ञान हमेशा अमर रहता है जो ज्ञान मरता नहीं पुराना नहीं हुंदा ये ज्ञान जड़ा ब्रह्म आत्म ज्ञान है पुराना नहीं हुंदा गुप्त प्रगट हो जाता है पुराना नहीं हुंदा गुप्त प्रगट होने वाली चीज मरती नहीं हुंदी मन भी गुप्त प्रगट हुंदा मरदा तो है गुप्त प्रगट होना होर चीज है मरना होर चीज है गुप्त प्रगट होए वैसा लोग रखे पाओ जो चुप पै गया ओह ज्ञान उहदा गुप्त है जो बोलता ज्ञान प्रगट हो जाता जिन्ना चिर कोई आदमी चुप है उहदा ज्ञान गुप्त है जो खजाना खोलता है ताही प्रगट होता है ना बोलता ता ही प्रगट होता आपे गुप्ता आपे प्रगट आपे गुप्ता आपे प्रगट आपे समझ माना है ये इत्थे इक है जड़ा ये दो थां होके गुप्ता भी है प्रगट भी है जेड़ा तो सह लैंदा वो गुप्ता है जेड़ा बाहर संसार च बोलता चलता विहार कर विहार करता ये प्रगट है सचखंड दे विच खजाना दे तौर ते गुप्त है हुक्म दे तौर ते प्रगट है खजाने ना साड़ा कोई संबंध नहीं है खजाने ना संबंध उहदे दी गिणती कर दिंदे कि नहीं है खजाने बारे कुछ चुप है गुरबाणी खजाने बारे कुछ नहीं कह रहे हुक्म बारे कुछ कह रही है
ਕਿ ਸੰਪਰਕ ਹੁਕਮ ਨਾਲ ਹੈ, ਸੰਪਰਕ ਹੁਕਮ ਨਾਲ ਹੈ। ਖਜ਼ਾਨੇ ਬਾਰੇ ਸਿਰ ਆਤਮ ਗਿਆਨ ਹੀ, ਜੋ ਇੱਕ ਹੈ ਉਹ ਸਾਰੇ ਇੱਕ ਨੇ। ਰੁਪਈਏ ਦੀ ਵੈਲਿਊ ਕੀ ਹੈ? ਰੁਪਈਆ ਇੱਕੋ ਹੀ ਹੈ। ਕਿੰਨੀ ਤਾਦਾਦ ਕਿੰਨੀ ਹੈ ਖਜ਼ਾਨੇ ਦੀ, ਇਹਦੇ ਬਾਰੇ ਚੁੱਪ। ਆਪੇ ਸਭ ਰੰਗ ਮਾਣਾ, ਆਪੇ ਸਭ ਰੰਗ ਮਾਣਾ, ਸਾਰੇ ਰੰਗ ਆਪੇ ਮਾਣਦਾ ਹੈ। ਸਭ ਰੰਗ ਕੀ ਨੇ? ਮਾਇਆ ਦੇ ਰੰਗ ਵੀ ਨੇ। ਅਰੇ ਆਪੇ ਹੀ ਇੱਕ ਰੰਗ ਹੈ, ਇੱਕ ਹੋ ਕੇ ਆਤਮ ਰੰਗ ਮਾਣਦਾ। ਦਾਲ ਦੇ ਵਿੱਚ ਮਾਇਆ ਦੇ ਰੰਗ ਮਾਣਦਾ, ਦਾਲ ਹੋ ਕੇ ਮਾਇਆ ਦੇ ਰੰਗ ਮਾਣਦਾ। ਜਦ ਇੱਕ ਹੋ ਜਾਂਦਾ ਫਿਰ ਆਤਮ ਰੰਗ ਮਾਣਦਾ। ਸਾਧਕ ਸਿੱਧ ਗੁਰੂ ਬਹੁਤ ਚੇਲੇ ਖੋਜਤ ਫਿਰੇ ਫੁਰਮਾਣਾ। ਸਾਧਕ ਸਾਧਨਾ ਕਰਨ ਵਾਲੇ, ਜਿਹੜੇ ਆਪਣੇ ਆਪ ਮਨ ਨੂੰ ਸਾਧ ਰਹੇ ਨੇ, ਸਿੱਧ ਜਿਹਨਾਂ ਨੇ, ਜਿਹੜੇ ਸਿੱਧ ਬਣ ਗਏ, ਗੁਰੂ ਬਣ ਗਏ, ਸਿੱਧ ਬਣ ਗਏ, ਗੁਰੂ ਬਣ ਗਏ। ਗੋਰਖਨਾਥ ਗੁਰੂ ਹੈ, ਇਹ ਉਹਦਾ ਡੁਪਲੀਕੇਟ ਨੇ ਜਿਹੜੇ ਗੁਰੂ ਬਣਦੇ ਨੇ। ਬਾਹਮਣ ਗੁਰੂ ਹੈ ਜਗਤ ਕਾ, ਉਹ ਗੁਰੂਆਂ ਨੂੰ ਤਾਂ ਉਪਦੇਸ਼ ਕੀਤਾ ਹੋਇਆ ਭਗਤਾਂ ਨੇ। ਭਗਤਾਂ ਨੂੰ ਦੱਸੋ ਕਿਹਨੇ ਉਪਦੇਸ਼ ਕੀਤਾ? ਗੁਰੂ ਬਹੁਤ ਚੇਲੇ, ਗੁਰੂ ਨੇ ਚੇਲੇ ਬਹੁਤ ਨੇ, ਖੋਜਤ ਫਿਰੇ ਮਿਲਿਆ ਨੀ ਕਿਸੇ ਨੂੰ, ਅਜੋ ਖੋਜਦੇ ਨੇ। ਜਿਹੜੇ ਗੁਰੂ ਬਣੇ ਨੇ ਉਹਨਾਂ ਨੂੰ ਕਿਸੇ ਨੂੰ ਨੀ ਮਿਲਿਆ। ਇੱਥੇ ਸਾਫ਼ ਹੈ, ਸਾਧਕ ਸਿੱਧ ਗੁਰੂ ਬਹੁਤ ਚੇਲੇ, ਗੁਰੂ ਵੀ ਨੇ ਬਹੁਤ ਚੇਲੇ ਵੀ ਨੇ, ਪਰ ਖੋਜਤ ਫਿਰੇ ਅਜੋ ਖੋਜਦੇ ਨੇ, ਮਿਲਿਆ ਕਿਸੇ ਨੂੰ ਨੀ। ਨਾਨਕ ਨੂੰ ਤਾਂ ਮਿਲਿਆ, ਇਹਨੂੰ ਕਾਹਦੇ ਗੁਰੂ ਕਹਿੰਦੇ ਹੋ? ਗੁਰੂ ਨੂੰ ਨੀ ਕਿਸੇ ਨੂੰ ਮਿਲਿਆ, ਇੱਥੇ ਇਹਨੂੰ ਤਾਂ ਮਿਲਿਆ ਹੋਇਆ। ਖੋਜਤ ਫਿਰੇ ਫੁਰਮਾਣੇ, ਬੜੀਆਂ ਬੜੀਆਂ ਝੂਠ ਵੀ ਬੋਲਦੇ ਨੇ, ਬਹੁਤ ਬਹੁਤ ਕਰਾਮਾਤਾਂ ਦੀਆਂ ਗੱਲਾਂ ਵੀ ਕਰਦੇ ਨੇ, ਫਰਮਾਉਂਦੇ ਵੀ, ਫਰਮਾਣ ਵੀ ਬਹੁਤ ਕਰਦੇ ਨੇ, ਬੋਲਦੇ ਵੀ ਬਹੁਤ ਨੇ, ਲੈਕਚਰ ਵੀ ਬੜੇ ਦਿੰਦੇ ਨੇ, ਗ੍ਰੰਥ ਵੀ ਬਹੁਤ ਲਿਖਦੇ ਗੁਰੂਆਂ ਨੇ, ਪਰ ਮਿਲਿਆ ਕਿਸੇ ਨੂੰ ਕੁਛ ਨਹੀਂ। ਸਾਰੇ ਗੁਰੂ ਨੇ ਜਿੰਨੇ ਇਹ ਬਣੇ ਨੇ ਨਾ, ਰਿਸ਼ੀ ਮੁਨੀ ਸਾਰੇ ਗੁਰੂ ਹੀ ਕਹੇ ਨੇ, ਗੁਰੂ ਹੀ ਕਹੇ ਨੇ ਨਾ, ਫਿਰ ਉਹ ਕਿਹਨੂੰ ਮਿਲਿਆ? ਸਿਮਰਤੀ ਵੇਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾ ਸਭ ਕੂੜ ਗੱਲ ਹੀ ਉਸੀਆਂ। ਜਿੰਨੇ ਇੱਥੇ ਗੁਰੂ ਕਹੇ ਨੇ ਸਭ ਝੂਠੇ ਨੇ, ਕੂੜ। ਫਰਮਾਨ ਬਥੇਰੇ ਨੇ, ਗ੍ਰੰਥ ਬਥੇਰੇ ਲਿਖੇ ਪਏ ਨੇ, ਝੂਠ ਬਥੇਰੇ ਬੋਲੇ ਹੋਏ ਨੇ। ਖੋਜ ਤਾਂ ਫਿਰ ਅਜੋ ਖੋਜਦੇ ਹੀ ਨੇ, ਉਹ ਗੁਰੂ ਚੇਲੇ ਬਥੇਰੇ ਬਣਾਏ ਹੋਏ ਨੇ। ਇਹਦਾ ਕੀ ਜਵਾਬ ਦੇਵੋਗੇ? ਜਿੰਨਾ ਮਰਜ਼ੀ ਝੂਠ ਬੋਲਿਆ ਹੋਵੇ ਉਹਨਾਂ ਨੇ, ਪਰ ਅਜੋ ਖੋਜ ਤਾਂ ਫਿਰੇ ਖੋਜਦੇ ਫਿਰਦੇ ਨੇ, ਔਰ ਆਪ ਮੰਨਦੇ ਨੇ ਉਹ ਵੀ ਖੋਜਦੇ। ਅਸੀਂ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਇਸੇ ਗੱਲ ਦੀ ਪ੍ਰੋੜਤਾ ਗੁਰੂ ਅਮਰਦਾਸ ਜੀ ਕਰ ਰਹੇ ਨੇ। ਸੁਰ ਨਰ ਮੁਨ ਜਨ ਕੌਣ ਨੇ? ਸਭ ਗੁਰੂ ਨੇ, ਮੁਨੀ ਜਨ ਸਾਰੇ ਗੁਰੂ ਨੇ ਨਾ। ਖੋਜਦੇ ਉਹ ਖੋਜਦੇ ਹੀ ਰਹਿ ਗਏ, ਮਿਲਿਆ ਕੁਛ ਨਹੀਂ। ਸੋ ਅੰਮ੍ਰਿਤ ਗੁਰ ਤੇ ਪਾਇਆ, ਮੈਂ ਭਗਤ ਹੋ ਕੇ ਪਾ ਲਿਆ, ਭਗਤੀ ਕਰਕੇ ਪਾ ਲਿਆ, ਮੈਂ ਨੀਵਾਂ ਹੋ ਕੇ ਪਾ ਲਿਆ। ਇਹ ਚੀਨੀ ਸੀ ਰੇਤ ਵਿੱਚ ਰਲੀ ਹੋਈ, ਮੈਂ ਚੀਟੀ ਬਣ ਕੇ ਖਾ ਲਈ, ਉਹਨੇ ਹੱਥੀ ਤੋੜ ਦਿੱਤਾ, ਹੱਥਾਂ ਨਾਲ ਰੁੱਖ ਭਰ ਭਰ ਉਹ ਰੇਤਾ ਹੀ ਖਾਈ ਜਾਂਦੇ ਤੇ। ਸੌ ਦਾਣਾ ਰੇਤੇ ਦਾ ਆ ਗਿਆ, ਇੱਕ ਅੱਧਾ ਚੀਨੀ ਦਾ ਆ ਗਿਆ, ਉੱਥੇ ਚੀਨੀ ਦਾ ਸਵਾਦ ਆਉਂਦਾ ਰੇਤੇ 'ਚ। ਸਿਮਰਤ ਸ਼ਾਸਤਰਾਂ 'ਚ ਕੀ ਹੈ? ਰੇਤੇ ਚੀਨੀ ਰਲੀ ਹੋਈ ਹੈ, ਹੋਰ ਕੀ ਹੈ? ਉਹ ਸਿਮਰਤ ਸ਼ਾਸਤਰਾਂ ਨੂੰ ਕਹਿ ਰਹੇ ਨੇ ਹਰ ਖੰਡ ਰੇਤ ਮੈਂ ਬਿਖਰੀ, ਵੀ ਉੱਥੇ ਹੈ ਤਾਂ ਸਹੀ ਸੱਚ ਦੀ ਗੱਲ ਕਿਤੇ ਕਿਤੇ, ਉਹ ਕਿਤੋਂ ਕਿਤੋਂ ਚੁੱਕੇ ਫਿਰ ਤਾਂ ਗੱਲ ਠੀਕ ਹੈ। ਇਹ ਨਿਰੀਓ ਚੀਨੀ ਦੀ ਬੋਰੀ ਹੈ, ਤੁਸੀਂ ਇਹ ਵੀ ਰੇਤੇ 'ਚ ਰੋਲਤੀ, ਇਹ ਤਾਂ ਨਿਰੀਓ ਚੀਨੀ ਕੱਢ ਕੇ ਵੱਖਰੀ ਰੱਖੀ ਸੀ, ਉੱਥੇ ਤਾਂ ਕਿਤੇ ਕਿਤੇ ਹੈਗੀ ਹੈ, ਕਿਤੇ ਕਿਤੇ ਸੱਚੀ ਗੱਲ ਉੱਥੇ ਮੰਨੀ ਹੋਈ ਹੈ, ਕਮ ਸੇ ਕਮ ਇਹ ਜੇ ਮੰਨੀ ਹੋਈ ਹੈ। ਜੇ ਕ੍ਰਿਸ਼ਨ ਇੰਨੀ ਵੀ ਗੱਲ ਕਹਿ ਦਿੰਦਾ ਗੋਪੀਆਂ ਨੂੰ ਵੀ ਜੋ ਤੁਹਾਨੂੰ ਮੈਂ ਦੀਨਾ ਉਹ ਮੈਂ ਨਹੀਂ, ਚੱਲ ਇਹ ਵੀ ਗੱਲ ਤਾਂ ਹੋਈ ਨਾ, ਕਹੀ ਤਾਂ ਉਹਨੇ ਪਤੇ ਦੀ ਗੱਲ ਹੈ, ਇਹ ਤਾਂ ਗੁਰਬਾਣੀ ਨਾਲ ਮੇਲ ਖਾਂਦੀ ਹੈ। ਇਸੇ ਗੱਲ ਨੂੰ ਫੜ ਲਓ ਵੀ ਜਦ ਕ੍ਰਿਸ਼ਨ ਕਹਿੰਦਾ ਜਿਹੜਾ ਮੈਂ ਦੀਨਾ ਉਹ ਹੈ ਨਹੀਂ, ਦੀਨੇ ਦੀ ਫੋਟੋ ਕਿਉਂ ਬਣਾਈ ਹੈ? ਜਿਹੜਾ ਨਹੀਂ ਦੀਨਾ ਉਹਦੀ ਬਣਾਓ, ਇੱਥੋਂ ਹੀ ਫੜ ਲਓ ਉਹਨਾਂ ਨੂੰ।
ਮੂਰਤੀ ਪੂਜਾ ਗਈ। ਜਿਹੜਾ ਚੀਨੀ ਦਾ ਦਾਣਾ ਪਾਤਾ ਉਸ ਨੂੰ ਚੱਕ ਲਓ ਤੁਸੀਂ ਵੀ, ਇਹਦੇ ਵਰਗਾ ਬਲਾਓ, ਦੂਆ ਰੇਤਾ ਕੱਢੋ ਬਾਹਰ, ਹੁਣ ਬਾਕੀ ਦਾ ਰੇਤਾ ਪਾਇਆ ਉਹਨਾਂ ਨੇ। ਫਿਰ ਜਦ ਕ੍ਰਿਸ਼ਨ ਇਹ ਗੱਲ ਮੰਨਦਾ ਹੈ ਵੀ ਜੋ ਮੈਂ ਦੀਂਦਾ ਉਹ ਮੈਂ ਨਹੀਂ, ਜੋ ਮੈਂ ਉਹ ਦੀਂਦਾ ਨਹੀਂ, ਫਿਰ ਜਿਹੜਾ ਨਹੀਂ ਦੀਂਦਾ ਉਹਦੀ ਫੋਟੋ ਬਣਾਓ, ਉਹਦੀ ਮੂਰਤੀ ਬਣਾਓ। ਨਹੀਂ ਤੁਸੀਂ ਕ੍ਰਿਸ਼ਨ ਦੀ ਗੱਲ ਨਹੀਂ ਮੰਨਦੇ, ਝੂਠੇ ਹੋ, ਤੁਸੀਂ ਉਹਨੂੰ ਗੁਰੂ ਨਹੀਂ ਮੰਨਦੇ, ਪੁੰਨ ਪਾਪ ਨੂੰ ਨਹੀਂ ਕ੍ਰਿਸ਼ਨ ਮੰਨਦਾ। ਆਤਮਾ ਅਮਰ ਹੈ ਜਾਂ ਆਤਮਾ ਅਮਰ ਹੈ, ਆਤਮ ਹੱਤਿਆ ਕਿਵੇਂ ਹੁੰਦੀ ਹੈ? ਉਹਨਾਂ ਦਾ ਸੱਚ ਥੋੜ੍ਹਾ ਜਿਹਾ ਚੀਨੀ ਦਾ ਦਾਣਾ ਉਹਨਾਂ ਦੇ ਗਲ 'ਚ ਇਕੱਲਾ ਹੀ ਪਾ ਦਿਉ, ਉਹਨਾਂ ਕੋਲ ਕੋਈ ਜਵਾਬ ਨਹੀਂ, ਸਭ ਝੂਠਾ ਸਭ ਤੋਂ। ਇਹ ਕਬੀਰ ਕਹਿ ਰਿਹਾ ਵੀ ਉੱਥੇ ਵੀ ਸੱਚ ਪਿਆ ਕਿਤੇ ਕਿਤੇ, ਪਰ ਉਹ ਸੱਚ ਨੂੰ ਫੜ ਕੇ ਜੇ ਤੁਸੀਂ ਅੜ ਜਾਓ ਉਸੇ ਇੱਕ ਦਾਣੇ 'ਤੇ ਵੀ ਇਹਦੇ ਨਾਲ ਦੇ ਬਣਾਓ ਦਾਣੇ ਸਾਰੇ, ਬਾਕੀ ਤਾਂ ਸਾਰੇ ਰੇਤਾ। ਆ ਚੀਨੀ ਦਾ ਦਾਣਾ ਇੱਕ ਹੈ ਮੇਰੇ ਕੋਲ ਸੱਚ, ਇਹਦੇ ਨਾਲ ਦੂਆ ਰੇਤਾ ਬਾਹਰ ਕੱਢੋ ਸਰ, ਉਹ ਦਾਣੇ ਦਾਣੇ ਕੱਢ ਕੇ ਬਾਹਰ ਕਰ ਲਓ ਵੀ ਆਹ ਰੇਤਾ ਸਭ ਤੁਹਾਡਾ ਝੂਠ ਹੈ, ਬਾਕੀ ਇੰਨੀ ਗੱਲ ਸੱਚ ਹੈ। ਉਹ ਸੱਚ ਨੂੰ ਲੈ ਕੇ ਵੀ ਹੁਣ ਸਾਰੀ ਮੱਤ ਸਾਬਤ ਕਰੋ ਆਪਣੀ, ਆਪੇ ਝੂਠੀ ਸਾਬਤ ਹੋ ਜੀ। ਸਾਧਕ ਸਿੱਧ ਗੁਰੂ ਬਹੁ ਬਹੁਤ, ਚੇਲੇ ਬਹੁਤ ਨੇ ਕਬੀਰ, ਚੇਲੇ ਜਿਹਨੇ ਚੇਲੇ ਬਹੁਤ ਕੀਤੇ ਨੇ, ਗੁਰੂ ਬਣਿਆ ਉਹਨੇ ਕੇਸੋ ਨੂੰ ਮਿੱਤ ਕੀਤਾ ਹੀ ਨਹੀਂ ਕਿਸੇ ਨੂੰ, ਕਦੇ ਕਿਹਾ ਸੀ ਕਬੀਰ ਨੇ? ਗੁਰੂ ਨਾਨਕ ਬਾਹਮਣ ਹੈ, ਬਾਹਮਣ ਗੁਰੂ ਹੈ ਜਗਤ ਕਾ, ਨਾਨਕ ਦਾ ਬਾਹਮਣ ਦੇ ਬਰਾਬਰ ਹੋ ਗਿਆ, ਨਾਨਕ ਨੂੰ ਬਾਹਮਣ ਬਣਾਤਾ, ਬਾਹਮਣ ਗੁਰੂ ਬਣਿਆ ਜਗਤ ਕਾ। ਭਗਤਾਂ ਦਾ ਗੁਰ ਨਾ ਭਗਤਾਂ ਨੇ ਨਹੀਂ ਮੰਨਿਆ, ਜੇ ਭਗਤਾਂ ਨੇ ਬਾਹਮਣ ਨੂੰ ਗੁਰੂ ਨਹੀਂ ਮੰਨਿਆ ਤਾਂ ਸਿੱਖ ਭਗਤ ਨੇ ਨਾਨਕ ਭਗਤ ਹੈ, ਤਾਂ ਅਸੀਂ ਬਾਹਮਣ ਨਾਲ ਜੁਦਾ ਹੁੰਦੇ ਹਾਂ। ਜੇ ਗੁਰੂ ਬਣਦਾ ਨਾਨਕ ਤਾਂ ਅਸੀਂ ਬਾਹਮਣ, ਸਿੱਖ ਵੀ ਬਾਹਮਣ ਨੇ ਗੁਰੂ ਵੀ ਬਾਹਮਣ। ਹੁਣ ਤੁਸੀਂ ਬਾਹਮਣ ਬਣਨਾ ਜਾਂ ਸਿੱਖ ਬਣਨਾ, ਇੱਥੋਂ ਫੈਸਲਾ ਹੋਊਗਾ। ਰਾਹ ਅੱਡ ਅੱਡ ਨੇ ਸਾਡੇ, ਵੱਖਰਾ ਰਾਹ ਹੈ ਸਾਡਾ। ਜੇ ਤਾਂ ਨਿਆਰਾ ਬਣਨਾ ਖਾਲਸਾ ਫਿਰ ਤਾਂ ਭਗਤ ਨੇ, ਭਗਤਨ ਕਾ ਗੁਰ ਨਾ ਹੈ, ਭਗਤਾਂ ਨੇ ਗੁਰੂ ਨਹੀਂ ਮੰਨਿਆ ਬਾਹਮਣ ਨੂੰ। ਜੇ ਕਿਸੇ ਨੇ ਗੁਰੂ ਭਗਤ ਬਾਹਮਣ ਨੂੰ ਨਹੀਂ ਮੰਨਿਆ ਤਾਂ ਉਹ ਭਗਤ ਨੇ, ਤਾਂ ਉਹ ਨਾਨਕ ਹੈ ਫਿਰ, ਨਹੀਂ ਨਾਨਕ ਫਿਰ ਗੁਰੂ ਨੂੰ ਬਾਹਮਣ ਨੂੰ ਗੁਰੂ ਮੰਨਦਾ। ਜਾਂ ਤਾਂ ਕਹੋ ਨਾਨਕ ਭਗਤ ਨਹੀਂ ਹੈ, ਫਿਰ ਭਗਤ ਸਿਰਫ ਇੱਕ ਬਚਿਆ ਹੋਇਆ ਹੈ ਬਾਹਮਣ ਨੂੰ ਗੁਰੂ ਮੰਨਣ ਤੋਂ। ਮੇਰੇ ਕਹਿਣ ਦਾ ਮਤਲਬ ਇਹ ਹੈ, ਕੇਵਲ ਇੱਕ ਭਗਤ ਹੈ ਜਿਹੜਾ ਡਿਨਾਈ ਕਰਦਾ ਬਾਹਮਣ ਨਹੀਂ ਗੁਰੂ ਮੈਂ ਨਹੀਂ ਮੰਨਦਾ। ਜੇ ਨਾਨਕ ਜਿਦੂ ਨਹੀਂ ਪਾਉਂਦਾ ਡਿਨਾਈ ਕਰਦਾ ਤਾਂ ਨਾਨਕ ਭਗਤ ਹੈ, ਗੁਰੂ ਕਿਵੇਂ? ਗੁਰੂ ਤਾਂ ਜਦ ਬਣੂ, ਜਾਂ ਬਾਹਮਣ ਦਾ ਚੇਲਾ ਹੋਊ ਫਿਰ ਗੁਰੂ ਕਹੂਗਾ ਬਾਅਦ 'ਚ। ਉਹ ਬਾਹਮਣ ਦੀ ਪਰੰਪਰਾ ਨੂੰ ਤਾਂ ਤੋੜ ਰਿਹਾ। ਜੋਗੀ ਕਹਿ ਰਹੇ ਨੇ ਤੇਰਾ ਗੁਰੂ ਕੌਣ ਹੈ? ਉਹ ਕਹਿੰਦਾ ਸ਼ਬਦ ਗੁਰੂ ਸੁਰਤ ਤੁਨ ਚੇਲਾ। ਤੁਸੀਂ ਗੁਰੂ ਫਿਰ ਬਣਾਉਂਦੇ ਹੋ, ਕੀ ਕਰਨਾ ਚਾਹੁੰਦੇ ਹੋ? ਨਾਨਕ ਨੂੰ ਬਾਹਮਣ ਬਣਾਉਣਾ ਚਾਹੁੰਦੇ ਹੋ, ਜੋਗੀ ਬਣਾਉਣਾ ਚਾਹੁੰਦੇ ਹੋ? ਗੁਰੂ ਸ਼੍ਰੀ ਚੰਦ ਹੋ ਸਕਦਾ, ਸ਼੍ਰੀ ਚੰਦ ਗੁਰੂ ਹੋ ਸਕਦਾ, ਕਹਾ ਸਕਦਾ, ਨਾਨਕ ਨਹੀਂ ਗੁਰੂ ਕਹਾ ਸਕਦਾ। ਅਸੀਂ ਨਾਨਕ ਨੂੰ ਗੁਰੂ ਨਹੀਂ ਬਣਨ ਦੇਣਾ। ਨਾਨਕ ਨਿਆਰਾ ਹੈ, ਬਾਹਮਣ ਨਿਆਰਾ ਹੈ, ਸਾਡਾ ਨਿਆਰਾ ਹੈ, ਕਿਉਂਕਿ ਅਸੀਂ ਨਹੀਂ ਮੰਨਦੇ। ਜਿਹੜਾ ਗੁਰੂ ਨਹੀਂ ਮੰਨਦਾ ਪੰਡਿਤ ਨੂੰ, ਜਿਹੜਾ ਗੁਰੂ ਨਹੀਂ ਮੰਨਦਾ ਬੰਦੇ ਨੂੰ, ਜਿਹੜਾ ਗੁਰੂ ਨਹੀਂ ਮੰਨਦਾ ਜੋਗੀ ਨੂੰ, ਜਿਹੜਾ ਗੁਰੂ ਨਹੀਂ ਮੰਨਦਾ ਸ਼੍ਰੀ ਚੰਦ ਨੂੰ, ਜਿਹੜਾ ਬੰਦੇ ਨੂੰ ਉਹਨੂੰ ਗੁਰੂ ਮੰਨਦਾ ਸੰਸਾਰ 'ਚ ਪਰਮੇਸ਼ਰ ਤੋਂ ਬਿਨਾਂ। ਆਦਿ ਅੰਤ ਇੱਕ ਹੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰ। ਜਿਹੜਾ ਇਹ ਗੱਲ ਨੂੰ ਮੰਨਦਾ ਉਹ ਸਿੱਖ ਹੈ, ਜਿਹੜਾ ਇਹਨੂੰ ਨਹੀਂ ਮੰਨਦਾ ਉਹ ਸਿੱਖ ਨਹੀਂ। ਇਹੀ ਗੱਲ ਸਾਬਤ 10 ਵਿੱਚੋਂ ਹੁੰਦੀ ਹੈ, ਇਹੀ ਅੱਜ 'ਚ ਹੁੰਦੀ ਹੈ। ਜਾਂ ਤੁਸੀਂ ਸਾਬਤ ਕਰੋ, ਜਾਂ ਸਾਬਤ ਕਰਨ ਲਓ। ਸਾਬਤ ਕਰਨ ਨੂੰ ਤੁਹਾਡੇ ਕੋਲ ਕੁਛ ਹੈ ਨਹੀਂ। ਗੱਲਾਂ ਤੁਸੀਂ ਕਿਹੜੀਆਂ ਕਰਦੇ ਹੋ, ਸਾਬਤ ਕੌਣ ਕਰੂਗਾ? ਫੈਸਲਾ ਆ ਕੇ ਗੁਰਬਾਣੀ 'ਤੇ ਹੋਣਾ। ਇਹ ਤਾਂ ਜਿਹੜਾ ਭੱਜ ਗਿਆ ਭੱਜ ਪਏ, ਸਿੱਖ ਕਹਿੰਦਾ ਜਿਹੜਾ ਇਹ ਤੋਂ ਭੱਜ ਗਿਆ ਭੱਜ ਪਏ, ਜਿਹੜਾ ਇਹ ਤੋਂ ਭੱਜ ਗਿਆ ਉਹ ਫਿਰ ਬਾਹਮਣ ਹੈ। ਖ਼ਬਰ ਕੀ ਹੈ ਸਾਨੂੰ, ਕੀ ਪਤਾ ਕੀ ਹੈ ਸਾਡੀ ਉਹਦੇ ਨਾਲ ਕੀ ਗੱਲ ਹੈ? ਗੁਰਬਾਣੀ ਤੋਂ ਭੱਜ ਗਿਆ, ਸਿੱਖਾਂ ਦਾ ਰਹਿ ਗਿਆ। ਸਾਰੇ ਗੱਲ ਨੂੰ ਮੰਨਣ ਦੇ ਨੇ, ਮੰਨਣਾ ਪਊਗਾ ਵੀ ਫੈਸਲਾ ਗੁਰਬਾਣੀ ਨੇ ਕਰਨਾ ਆਖਰੀ, ਗੁਰਬਾਣੀ ਦਾ ਫੈਸਲਾ। ਜਿੰਨੇ ਸਾਧਕ ਸਿੱਧ ਗੁਰੂ ਹੋਏ ਨੇ,
ਜਿਨ੍ਹਾਂ ਦੇ ਬਹੁਤ ਚੇਲੇ ਹੋਏ ਨੇ ਉਹ ਖੋਜਦੇ ਰਹੇ ਨੇ, ਸੁਰ ਨਾਰ ਮੁਨ ਜਨ ਖੋਜਦੇ ਰਹੇ ਨੇ, ਪਰ ਉਹਨਾਂ ਨੂੰ ਮਿਲਿਆ ਨਹੀਂ, ਖੋਜਦੇ ਹੀ ਰਹਿ ਗਏ। ਅਮਰਦਾਸ ਨੂੰ ਨਹੀਂ ਮਿਲਿਆ ਜਿੰਨਾ ਚਿਰ ਉਹਨਾਂ ਦੇ ਨਾਲ ਜੁੜਿਆ ਰਿਹਾ। ਸੋ ਅੰਮ੍ਰਿਤ ਗੁਰ ਤੇ ਪਾਇਆ, ਗੁਰ ਤੇ ਗੁਰੂ ਤੇ ਨਹੀਂ ਪਾਇਆ। ਇੱਥੇ ਗੁਰ ਲਫ਼ਜ਼ ਵਰਤਿਆ, ਗੁਰੂ ਨਹੀਂ ਵਰਤਿਆ। ਇਹ ਗਿਆਨ ਤੋਂ ਅੰਮ੍ਰਿਤ ਪਾਇਆ, ਗਿਆਨ ਹੈ ਜਿਹੜਾ ਗੁਰਬਾਣੀ ਦਾ ਗਿਆਨ ਹੈ ਨਾ, ਸ਼ਬਦ ਗੁਰ ਮੇਰਾ ਗਿਆਨ, ਗੁਰ ਦੇ ਧਿਆਨ, ਇਹ ਗਿਆਨ ਮਿਲਿਆ, ਗਿਆਨ ਅੰਮ੍ਰਿਤ ਹੈ। ਇੱਥੋਂ ਬਾਅਦ ਗਾਹਾਂ ਵਾਲਾ ਨਾਮ ਮਿਲਿਆ, ਪਹਿਲਾਂ ਇਹ ਗਿਆਨ ਮਿਲਿਆ, ਫਿਰ ਨਾਮ ਅੰਮ੍ਰਿਤ ਅੰਦਰੋਂ ਮਿਲਿਆ। ਗੁਰ ਤੇ ਪਾਇਆ, ਇਸ ਗਿਆਨ ਤੋਂ ਗਾਹਾਂ ਗਏ, ਇਸ ਗਿਆਨ ਨੇ ਉੱਥੇ ਤੱਕ ਲੈ ਗਿਆ ਜਿੱਥੇ ਅੰਮ੍ਰਿਤ ਸੀਗਾ ਨਾ। ਪਹਿਲਾਂ ਤਾਂ ਉਹਦੀ ਸੋਝੀ ਮਿਲੀ ਕਿੱਥੇ, ਕਿਵੇਂ ਪਹੁੰਚਣਾ ਉੱਥੇ, ਫਿਰ ਉੱਥੇ ਪਹੁੰਚ ਕੇ ਉੱਥੇ ਜਾ ਕੇ ਪੀਤਾ। ਨਾਨ ਦੇ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸਕਾ ਵਿਸਰਾਮ। ਪੀਤਾ ਅੰਦਰੋਂ ਹੈ, ਪੀਤੇ ਦੇ ਬਾਅਦ ਕਿਹਾ, ਪੀਤੇ ਦੇ ਬਾਅਦ ਕਿਹਾ, ਅੰਮ੍ਰਿਤ ਗੁਰ ਤੇ ਪਾਇਆ ਪ੍ਰਾਪਤੀ ਤੋਂ ਬਾਅਦ ਲਿਖੀ ਹੈ ਬਾਣੀ। ਪ੍ਰਾਪਤੀ ਤੋਂ ਪਹਿਲਾਂ ਨਹੀਂ ਲਿਖੀ ਜਾਂਦੀ ਬਾਣੀ, ਨਾਮ ਤੋਂ ਪਹਿਲਾਂ ਲਿਖੀ ਕਾਹਦੇ ਨਾਲ, ਬੁਲਾਇਆ ਕੀ ਨੇ, ਜੋ ਬੁਲਾਵੋ ਤੇ ਉਹ ਨਾਨਕ ਦਾਸ ਬੋਲੇ। ਨਾਮ ਪ੍ਰਾਪਤੀ ਤੋਂ ਬਾਅਦ ਇਹ ਬਾਣੀ ਲਿਖੀ ਜਾਂਦੀ ਹੈ। ਪ੍ਰਾਪਤ ਉਹਨਾਂ ਨੇ ਪਹਿਲਾਂ ਕਰ ਲਿਆ, ਲਿਖਿਆ ਬਾਅਦ 'ਚ। ਮੰਗੇ ਨਾਮ ਪਾਏ ਇਹ ਭਿਖਿਆ, ਤੇਰੇ ਦਰਸ਼ਨ ਕੋ ਕੁਰਬਾਣਾ। ਮੰਗੇ ਨਾਮ ਪਾਏ ਇਹ ਭਿਖਿਆ, ਜਿਹੜਾ ਮੰਗਦਾ ਨਾਮ ਤੇ ਮੰਗਦਾ ਹੀ ਹੋਇਆ ਨਾ, ਫਿਰ ਗੁਰੂ ਮੰਗਤਾ ਨਹੀਂ ਹੁੰਦਾ, ਗੁਰੂ ਦਾਤਾ ਹੁੰਦਾ। ਹਾਂ, ਗੁਰਦਾਤਾ ਗੁਰ ਹੈ ਬੇਘਰ ਤੇ ਮੰਗਦਾ, ਮੰਗਦਾ ਮੰਗੂ ਨਾਮ ਪਾਏ ਇਹ ਭਿਖਿਆ। ਭਿਖਿਆ ਭਿਖਿਆ ਕੌਣ ਮੰਗਦਾ ਹੁੰਦਾ, ਮੰਗਦਾ ਤੇਰੇ ਦਰਸ਼ਨ ਕੋ ਕੁਰਬਾਨਾ, ਤੇਰੇ ਦਰਸ਼ਨ ਕੋ ਕੁਰਬਾਨਾ, ਦਰਸ਼ਨ ਦੀ ਮੈਂ ਮੰਗਦਾ, ਮੈਨੂੰ ਦਰਸ਼ਨ ਦੀ ਦਾਤ ਦੇ ਦੇ, ਇਹ ਭਿਖਿਆ ਦੇ ਦੇ, ਤੇਰੇ ਦਰਸ਼ਨ ਕੋ ਕੁਰਬਾਨਾ। ਅਵਿਨਾਸ਼ੀ ਪ੍ਰਭ ਖੇਲ ਰਚਾਇਆ, ਗੁਰਮੁਖੀ ਸੋਝੀ ਹੋਈ। ਅਵਿਨਾਸ਼ੀ ਪ੍ਰਭ ਖੇਲ ਰਚਾਇਆ, ਆਹ ਜਿਹੜਾ ਖੇਲ ਹੈ ਸਾਰਾ ਅਵਿਨਾਸ਼ੀ ਪ੍ਰਭ ਨੇ ਰਚਾਇਆ। ਹੁਣ ਨਾਨਕ ਦਾ ਕੋਈ ਪ੍ਰਭ ਹੈ, ਨਾਨਕ ਦੀ ਬਾਣੀ ਹੈ, ਪ੍ਰਭ ਬੜਾ ਹੁੰਦਾ ਨਾਨਕ ਬੜਾ, ਗੁਰੂ ਦਾ ਪ੍ਰਭ ਕੌਣ ਹੈ, ਗੁਰੂ ਦਾ ਪ੍ਰਭ ਸਾਬਤ ਕਰੋ। ਜੇ ਨਾਨਕ ਗੁਰੂ ਦਾ ਕੋਈ ਪ੍ਰਭ ਨਹੀਂ ਹੋ ਸਕਦਾ, ਗੁਰੂ ਤੋਂ ਬੜਾ ਕੋਈ ਹੁੰਦਾ ਹੀ ਨਹੀਂ। ਜੇ ਨਾਨਕ ਦਾ ਕੋਈ ਪ੍ਰਭ ਹੈ, ਇਹਨੂੰ ਗੁਰੂ ਕਿਵੇਂ ਕਹਿ ਦੋਗੇ ਤੁਸੀਂ? ਨਾਨਕ ਦਾਸ ਹੈ, ਦਾਸ ਦਾ ਪ੍ਰਭ ਹੁੰਦਾ, ਪ੍ਰਭ ਹੁੰਦਾ ਕਿਸੇ ਦਾਸ ਦਾ, ਪ੍ਰਭ ਦਾ ਵੀ ਪ੍ਰਭ ਨਹੀਂ ਹੁੰਦਾ ਕੋਈ, ਜਿਹੜਾ ਆਪ ਪ੍ਰਭ ਹੋਵੇ ਉਹਦਾ ਪ੍ਰਭ ਨਹੀਂ ਹੁੰਦਾ। ਪ੍ਰਭ ਪ੍ਰਭੂ 'ਚ ਤਬਦੀਲ ਹੁੰਦਾ, ਪ੍ਰਭ ਪ੍ਰਮੋਟ ਹੋ ਕੇ ਪ੍ਰਭੂ ਬਣਦਾ। ਕਿਵੇਂ ਬਣਦਾ? ਜਿਹੜਾ ਪ੍ਰਭ ਹੈ ਨਾ, ਅਵਿਨਾਸ਼ੀ ਪ੍ਰਭ ਖੇਲ ਰਚਾਇਆ, ਖੇਲ ਰਚਾਇਆ। ਅਵਿਨਾਸ਼ੀ ਪ੍ਰਭ ਕੌਣ ਹੈ? ਇੱਕ ਹੈ ਜਿਹੜਾ ਅਵਿਨਾਸ਼ੀ ਪ੍ਰਭ ਹੈ, ਉਹਨੇ ਆ ਖੇਲ ਰਚਾਇਆ ਸਾਰਾ, ਇੱਕ ਨੇ ਰਲ ਕੇ ਸੰਸਾਰ 'ਚ। ਗੁਰਮੁਖੀ ਸੋਝੀ ਹੋਈ, ਗੁਰਮੁਖ ਨੂੰ ਸੋਝੀ ਹੋਈ ਹੈ ਖੇਲ ਦੀ, ਦਾਲ ਬਣ ਕੇ ਸਾਰਾ ਖੇਲ ਰਚਿਆ ਇਹ। ਗੁਰਮੁਖੀ ਸੋਝੀ ਹੋਈ, ਗੁਰਮੁਖਾਂ ਨੂੰ ਸੋਝੀ ਹੋਈ ਹੈ ਜੀ। ਨਾਨਕ ਸਭ ਯੁਗ ਆਪੇ ਵਰਤਾ, ਦੂਜਾ ਅਵਰ ਨਾ ਕੋਈ। ਆਏ ਕਿਉਂ? ਜਿਹੜੇ ਸਭ ਯੁੱਗਾਂ 'ਚ ਆਪੇ ਵਰਤਦਾ ਹੈ, ਤ੍ਰੇਤਾ ਹੋਵੇ, ਦੁਆਪਰ ਹੋਵੇ, ਸਤਯੁਗ ਦੇ ਵਿੱਚ ਵੀ ਇੱਕ ਹੈਗਾ, ਦੁਆਪਰ 'ਚ ਵੀ ਇੱਕ ਹੈ, ਕਲਯੁਗ 'ਚ ਵੀ ਇੱਕ ਹੈ, ਤ੍ਰੇਤੇ 'ਚ ਵੀ ਇੱਕ ਹੈ, ਜੋਤ ਸਾਰੇ ਹੀ ਹੈ, ਸਾਰੇ ਯੁੱਗਾਂ 'ਚ ਜੋਤ ਵਰਤਦੀ ਹੈ, ਹੁਕਮ ਵੀ ਸਾਰੇ ਯੁੱਗਾਂ 'ਚ ਵਰਤਦਾ। ਅਵਿਨਾਸ਼ੀ ਪ੍ਰਭ ਹੁਕਮ ਵੀ ਹੈ, ਦੂਜਾ ਕੋਈ ਇੱਕ, ਦੂਜਾ ਅਵਰ ਨਾ ਕੋਈ, ਚੇਤਨ ਦੂਜਾ ਕੋਈ ਨਾ, ਦੂਜੀ ਮਾਇਆ, ਦੂਜਾ ਨਹੀਂ ਹੈ, ਦੂਜੀ ਹੈ, ਦੂਜਾ ਦੇਖੋ, ਦੂਜਾ ਅਵਰ ਨਾ ਕੋਈ ਦਾ ਮਤਲਬ ਦੂਜਾ ਪੁਲਿੰਗ ਹੈ, ਦੂਜਾ ਅਵਰ ਕੋਈ ਨਹੀਂ, ਦੂਜੀ ਮਾਇਆ, ਦੂਜੀ ਬਿਹਾਰੀ, ਜਿੱਥੇ ਬਿਹਾਰੀ ਲੱਗਦੀ ਹੈ ਨਾ ਉਹ ਅਧੀਨ ਆ ਜਾਂਦੀ ਹੈ, ਆਗਿਆਕਾਰੀ ਕਿੰਨੀ ਮਾਇਆ, ਆਗਿਆਕਾਰੀ, ਇਸਤਰੀ ਲਿੰਗ ਹਮੇਸ਼ਾ ਆਗਿਆਕਾਰੀ ਹੁੰਦੀ। ਆਗਿਆਕਾਰੀ ਦਾ ਨਾਂ ਇਸਤਰੀ ਹੈ।
माया है, माया रूप है। एक दी आज्ञा है, एक आज्ञा चढ़ने वाला है, बड़ी है आज्ञाकारी कि नहीं माया। शरीर माया है दी आज्ञा जैसे अविनाशी प्रभु खेल रचाया, अविनाशी प्रभु ने खेल रचाया है। अविनाशी है जीव, अविनाशी है प्रभु, है इतने ही प्रभु है, वो प्रभु है, जानवर हार प्रभु प्रवीण प्रवीण। गुरमुख की सोची हुई, गुरमुख की सोची हुई, किमें खेल रचिया, की गल है सारी, क्यों रचा गया, की कारण सी, किमें फस गया है। बड़ा बन दी इच्छा ना, बड़ा बन करके इतने डिग गया सी, है ओ हंकार बड़ा करता है, हंकार करके तो फसया ही सी, नानक तो छोटा होया, छोटा जाके निकलता है, मुक्त द्वारा संकर है, उत्थे दी गुरु नहीं लंघ सकता, ना गुरु उत्थे इधर आ सकता है ना उधर जा सकता है, उत्थे दी छोटे तो छोटा होके जा सकी दा, बड़ा नहीं जा सकता उत्थे दी, राही दसवें पाए, जिन्हें निकलना छोटा बन के निकलना, बड़ा बन के नहीं निकलना, कोई जिन्ना चर बड़ा रहा इतनी अड़िया रहा, ता ही मैं नहीं करके घालिया पसाए पसाए, और रोड़ा भी नहीं निकलना उत्थे दा बाड़दा, इन्हों की पता गुरमत की है। असल च तो साबत हुंदा सिखां नूं कोई पता नहीं गुरमत की है, ना इन्हों लोड़ लोड़ भी है नहीं, इन्हों लोड़ है भी साडा धर्म सब तो उच्च है, बस सब तो वड्डा सतगुरु नाल ऐ वड्डा हुंदा हुंदा, मूर्ख किसे नूं वड्डा नहीं कर सकते, छोटा भावें कर देण, जे तां लैंदे गुरु दी मत, गुरु दी सिख्या, फिर तां हो जांदी अकल, अकलों तां बेअकल हो गए, अपनी मत नूं आप इन्ना खराब कर लिया, इन्ना गंगला कर लिया, हुण अपने कोले जवाब नहीं है, अपनी अकल नूं बड़ी करदे करदे गुरु तो कहां लंघण दी गल कोशिश कीती है, असीं गुरबाणी तो भी कहां लंघण दी कोशिश कीती है, अपनी जो मत सी, अपनी मत त्यागी नहीं, मन की मतड़ी त्यागण नूं लिखिया सी, त्यागी नहीं असीं, असीं कहा असीं किस तरीके नाल कुछ कर सकते हाँ, पोथी परमेश्वर का थान है, परमेश्वर बड़ा होंदा गुरु बड़ा होंदा, गुरु दे बथेरे बने फिरदे ने संसार च, संसारी गुरु है जिहड़ा अखां नूं दिंदा, संसारी गुरु हुंदा है, जे ग्रंथ ते असीं गुरु लिखता हो इहो जिहा ही है जिहे जे टोणदे फिरदे ने, जिहड़ा अखां नूं गुरु दिंदा फरौडी हुंदा है, उह सच्चा नहीं हुंदा झूठा हुंदा, काचा गुर हुंदा, काचे गुर ते मुक्त ना हुआ, तो काचा हुंदा, ये गुर ज्ञान है, इत्थे इहदा ज्ञान गुरु है, ज्ञान अखां नूं नहीं दिंदा हैगा, ज्ञान बुद्धि दा विषय, इहदा ज्ञान तां गुरु असीं मन सकदे हां, ज्ञान गुरु आत्म उपदेश, जिहड़ा आत्म उपदेश है, इहदी जिल्द गुरु नहीं है, देखण वाली चीज़ नहीं हुंदी गुरु, ना शब्द देखण वाली चीज़ है, ना गुरु देखण वाली चीज़ है, शब्द कन्ना नाल सुनण वाली चीज़ दा नाम है, गुरु अंदर हिरदे चानणा करन वाली चीज़ दा नाम ज्ञान गुरु। जे तां सुन के हो गया चानण, सारी आ गई तिन लोक दी समझ, उहदे वास्ते ज्ञान गुरु है, नहीं कुछ भी नहीं है, कुछ भी नहीं, नहीं उही है जिहड़ा दींदा है, उही कुछ है, होर कुछ नहीं है इहदे वास्ते। जे अंदर चानण नहीं होया, गुरु उहदे वास्ते है जिहदे अंदर नेरा चक्किया गया, उहनूं समझ आऊगी गुरु की हुंदा, नेरा चक नहीं होया, नेरा तां वध गया, कहिंदे गुरु है, दर्शन होवे गुरु दा वधे नेरा, इह क्यों होया, है
दर्शन गुरु दे नाल नेरा चक्या जांदा एदा क्यों नहीं चक हुंदा दर्शन परसीए गुरु के जन्म मरण दुख जाए इको पंक्ति है दर्शन परसीए जे गुरु दे जन्म मरण दुख चले जांदा की लोड़ है बाणी पढ़न दी की लोड़ है अमृत छकण दी की लोड़ है नाम जपण दी कोई लोड़ नहीं दर्शन दे स्पर्श कर लो कल नूं चले जाओ जन्म मरण दुख कटिया गया यही असी मन्निया होया यही सिखाने मन्निया होया रवाला चको दर्शन कर लो कल नूं चले जाओ काम हो गया कि दर्शन परसीए गुरु के जन्म मरण दुख जाए ਜਰ ਮਾਲਾ ਚੱਕਦੇ ਨੇ ਮੰਗਦੀ ਫੜਦੇ ਨੇ ਧੋਖਾ ਦੇਣ ਵਾਸਤੇ ਗੁਰੂ ਨਾਮ ਰੱਖ ਲਿਆ ਇਹ ਤਾਂ ਸ੍ਰੀ ਨਿਰੀ ਬਲੈਕਮੇਲਿੰਗ ਹੈ ਨਿਰੀ ਬਲੈਕਮੇਲਿੰਗ ਵੀ ਮੰਨਣ ਦੀ ਕੋਈ ਲੋੜ ਨਹੀਂ ਬਾਣੀ ਸਮਝਣ ਦੀ ਕੋਈ ਲੋੜ ਨਹੀਂ ਬਾਣੀ ਸਿੱਖ ਬਣਨ ਦੀ ਕੋਈ ਲੋੜ ਨਹੀਂ ਦਰਸ਼ਨ ਕਰ ਲਏ ਜਾਓ ਜਨਮ ਮਰਨ ਤੋਂ ਕੱਟਿਆ ਗਿਆ ਜਿਹੜਾ ਚੜਾਵਾ ਸੀ ਰੱਖ ਜੋ ਇੱਥੇ ਉਹਦਾ ਹਿਸਾਬ ਅਸੀਂ ਆਪੇ ਕਰ ਲਵਾਂਗੇ ਇਹ ਤੋਂ ਸਿਵਾਇ ਕੀ ਹੈ ਕੀ ਕੀਤਾ ਕੀ ਕੀਤਾ ਕੀ ਰਿਹਾ ਸਾਡੇ ਕੋਲ ਇਸ ਇੱਕ ਗਲਤੀ ਨੇ ਸਾਰਾ ਸਤਿਆਨਾਸ਼ ਕਰਤਾ ਸਾਰੇ ਸਤਿਆਨਾਸ਼ ਕਰਤਾ ਮੈਂ ਤਾਂ ਕਹੂੰਗਾ ਭਾਈ ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ ਦੁੱਖ ਜਾਏ ਕਿਹਾ ਹੋਇਆ ਮੈਂ ਦਰਸ਼ਨ ਕਰ ਲਏ ਮੈਂ ਮੱਥਾ ਟੇਕਿਆ ਮੇਰਾ ਜਨਮ ਮਰਨ ਦੁੱਖ ਕੱਟਿਆ ਗਿਆ ਖਤਮ ਹੋਈ ਗੱਲ ਫਿਰ ਕਿਉਂ ਕਰੂਗਾ ਉਹ ਗੁਰਬਾਣੀ ਤਾਂ ਤੁਸੀਂ ਮੰਨਣ ਤੋਂ ਆਪ ਹਟਾਉਂਦੇ ਹੋ ਪੜ੍ਹਨ ਤੋਂ ਸਮਝਣ ਤੋਂ ਮੰਨਣ ਤੋਂ ਤਾਂ ਹਟਾ ਤੇ ਸਾਰੇ ਆਪੇ ਤੁਸੀਂ ਯਾਰ ਤੁਸੀਂ ਕਹੋ ਵੀ ਉਹ ਝੂਠ ਲਿਖਿਆ ਹੈ ਬਾਣੀ 'ਚ ਨਾਲੇ ਕਹਿੰਦੇ ਹੋ ਸੱਚੀ ਬਾਣੀ ਹੈ ਗੁਰੂ ਤੁਸੀਂ ਦੇ ਦਿੱਤਾ ਦਰਸ਼ਨ ਉਹਨੇ ਪਰਸ ਲਏ ਫਿਰ ਜਨਮ ਮਰਨ ਦੁੱਖ ਜੇ ਤੁਸੀਂ ਕਹਿੰਦੇ ਕੱਟ ਨਹੀਂ ਹੁੰਦਾ ਫਿਰ ਤੁਸੀਂ ਝੂਠ ਬੋਲਦੇ ਹੋ ਫਿਰ ਅਸੀਂ ਇਹਨੂੰ ਮੰਨੀਏ ਕਿਉਂ ਲੋਕ ਨਾ ਮੰਨਣ ਦਾ ਕਾਰਨ ਇਹ ਹੈ ਗੁਰਬਾਣੀ ਨੂੰ ਅਸੀਂ ਜੋ ਗੱਲ ਕਹੀ ਸੀ ਉਹ ਤੋਂ ਬਹੁਤ ਕੁਛ ਉਲਟ ਜਾਣ ਕੇ ਕਰਤਾ ਬਹੁਤੇ ਸਿਆਣੇ ਬਣਨ ਵਾਸਤੇ ਸਿਆਣੇ ਜ਼ਿਆਦਾ ਬਣ ਗਏ ਉਹਦਾ ਨੁਕਸਾਨ ਕੀ ਹੋਇਆ ਇਹ ਨਹੀਂ ਦੇਖਿਆ ਜੋ ਅਸੀਂ ਕੀਤਾ ਉਹਦਾ ਰਿਐਕਸ਼ਨ ਕੀ ਹੋਇਆ ਉਹ ਨਹੀਂ ਦੇਖਿਆ ਉਹਦਾ ਰਿਐਕਸ਼ਨ ਵੀ ਹਰ ਚੀਜ਼ ਦਾ ਹੁੰਦਾ ਨਾ 84 ਪੌੜੀਆਂ ਦੇ ਵਿੱਚ 84 ਪਾਠ ਕਰ ਲੂ ਜਨਮ ਮਰਨ ਕੱਟਿਆ ਜਾਣਾ ਕੀ ਲੋੜ ਹੈ ਫਿਰ ਤੁਹਾਨੂੰ ਸਿੱਖ ਬਣਨ ਦੀ ਹੈਗੀ ਗੋਇੰਦਵਾਲ ਚਲੇ ਜਾਓ 84 ਪੌੜੀਆਂ ਬਣਾਤੀਆਂ 84 ਕੱਟੀ ਜਾਊਗੀ ਅਤੇ 84 ਕੱਟਣਾ ਹੀ ਮਤਲਬ ਹੈ ਨਾ ਗੁਰਬਾਣੀ ਦਾ ਫਿਰ ਇਹਨੂੰ ਸੰਤੋਖ ਦਿਉ ਗੁਰਬਾਣੀ ਤੋਂ ਕੀ ਲੈਣਾ ਸੰਨ ਸਾਹਿਬ ਦੇ ਵਿੱਚ ਦੀ ਨਿਕਲ ਜਾਓ ਮੁਕਤੀ ਹੋ ਜੂਗੀ ਉਹ ਪੌੜੀ ਤੋਂ ਖਿਲਾਫ ਹੈ ਪੌੜੀ ਕਹਿੰਦੀ ਹੈ ਸੰਨ ਸਾਹਿਬ ਦੇ ਵਿੱਚ ਕੁਛ ਨਹੀਂ ਮਿਲਣਾ ਸੰਨ ਸਾਹਿਬ ਕਹਿੰਦਾ ਪੌੜੀ ਤੋਂ ਕੁਛ ਨਹੀਂ ਮਿਲਣਾ ਮੇਰੇ 'ਚ ਹੀ ਆਓ ਕੀ ਹੈ ਦੁਕਾਨਦਾਰੀ ਨਹੀਂ ਤਾਂ ਕੀ ਹੈ ਇਹ ਤਾਂ ਹਿੰਦੂ ਵਾਦੀਆਂ ਦਿੱਤੀਆਂ ਸਾਰੀਆਂ ਚਾਲਾਂ ਇਹ ਸਿੱਧਾ ਕੋਲ ਸੀ ਸਾਰੀਆਂ ਚਾਲਾਂ ਜਦ ਤੋਂ ਗੁਰਦੁਆਰਿਆਂ 'ਚ ਆ ਗਏ ਨਾ ਸਾਧ ਉਹਨਾਂ ਨੇ ਸਭ ਕੁਝ ਪ੍ਰਚਾਰਤਾ ਆ ਗਏ ਲੋੜ ਹੁਣ ਇਹ ਹੈ ਕਿ ਪੋਥੀ ਪਰਮੇਸ਼ਰ ਕਾ ਥਾਨ ਇਹ ਪਰਮੇਸ਼ਰ ਦਾ ਮੈਸੇਜ ਹੈ ਸਾਡੇ ਕੋਲ ਮੈਸੇਜ ਅੱਖਰਾਂ ਦੇ ਵਿੱਚ ਇਹ ਅੱਖਰਾਂ ਨੂੰ ਖੋਜਣਾ ਇਨ ਅੱਖਰਾਂ ਮੈਂ ਕੋਈ ਗੁਰਮੁਖ ਖੋਜੇ ਇਹਨੂੰ ਅੱਖਰ ਬਣ ਕੇ ਚੱਲੋ ਅੱਖਰ ਨੇ ਇਹ ਅੱਖਰ ਅੱਖਾਂ ਦਾ ਵਿਸ਼ਾ ਹੁੰਦਾ ਇਨ ਅੱਖਰਾਂ ਮੈਂ ਕੋਈ ਗੁਰੂ ਖੋਜੇ ਖੋਜਣਾ ਕੀ ਹੈ ਖੋਜਣਾ ਉਹ ਗਿਆਨ ਗੁਰੂ ਜੋ ਖੋਜ ਆ ਉਹ ਗਿਆਨ ਗੁਰੂ ਹੈ ਜੋ ਖੋਜਣਾ ਨਾ ਉਹ ਗਿਆਨ ਗੁਰੂ ਹੈ ਉਹਨੂੰ ਖੋਜਣ ਦੀ ਲੋੜ ਹੈ ਇਨ ਅੱਖਰਾਂ ਮੈਂ ਕੋਈ ਗੁਰੂ ਖੋਜੇ ਤਾਂ ਸਿਰ ਲੇਖ ਨਾ ਉਹ ਲੇਖੇ ਤੋਂ ਬਾਹਰ ਹੋ ਜਾਂਦਾ ਛੁਟਕਾਰਾ ਵਾਲਾ ਉਹ ਜੰਮਦੇ ਉਹਦੇ ਦਰਬਾਰ 'ਚ ਜੰਮਦੇ ਉਹਦੇ ਕਾਗਜ਼ਾਂ 'ਚ ਨਾਂ ਨਹੀਂ ਰਹਿੰਦਾ ਯਮਰਾਜ ਦੇ ਜਿਹੜੇ ਲੇਖੇ ਦਾ ਹੈ ਨਾ ਲਿਸਟ ਉਹਦਾ ਨਾਂ ਤੋਂ ਕੱਟਿਆ ਜਾਂਦਾ ਤਾਂ ਅਸਰ ਲੇਖ ਨਾ ਕੋਈ ਉਹਦੇ ਕੋਈ ਲੇਖਾ ਨਹੀਂ ਇਹ ਸੀ ਗੁਰਬਾਣੀ ਦੀ ਵਿਚਾਰਧਾਰਾ ਛੁੱਟਣ ਦੀ ਵਿਧੀ
ਛੁੱਟਣ ਦੀ ਵਿਧੀ ਦਾ ਤਾਂ ਗੱਲ ਹੀ ਨਹੀਂ ਹੋ ਰਹੀ ਗੁਰਦੁਆਰੇ। ਛੁਟਕਾਰੇ ਦੀ ਗੱਲ ਦਾ ਤਾਂ ਸਵਾਲ ਹੀ ਨਹੀਂ ਪੈਦਾ ਕਿਤੇ ਹੋ ਰਿਹਾ, ਨਾ ਖੜਾ ਹੋ ਰਿਹਾ ਸਵਾਲ, ਨਾ ਕੋਈ ਕਹਿੰਦਾ ਛੁੱਟਣ ਨੂੰ, ਨਾ ਕੋਈ ਛੁੱਟਣ ਨੂੰ ਦੱਸਦਾ। ਗੱਲ ਤਾਂ ਇੱਥੇ ਖੜੀ ਹੈ ਵੀ ਮੇਰਾ ਆਹ ਕੰਮ ਅੜਿਆ ਹੋਇਆ, ਮੇਰਾ ਉਹ ਕੰਮ ਅੜਿਆ ਹੋਇਆ। ਇਹ ਕਿਵੇਂ ਠੀਕ ਹੋਊਗਾ? ਦੁਨਿਆਵੀ ਮੰਗਾਂ, ਦੁਨਿਆਵੀ ਗੱਲਾਂ, ਜੀ ਤੋਂ ਵਰਜਿਆ ਸੀ ਗੁਰਬਾਣੀ ਨੇ, ਹਟਾਇਆ ਸੀ, ਅਸੀਂ ਹਟੇ ਹੀ ਨਹੀਂ, ਅਜੇ ਤਾਂ ਇੱਥੇ ਖੜੇ। ਧਰਮ ਧੰਦਾ ਬਣਨਾ ਹੀ ਸੀ, ਧਰਮ ਨੂੰ ਧੰਦੇ ਖਾਤਰ, ਆਮ ਲੋਕ ਧਰਮ ਨੂੰ ਧੰਦੇ ਖਾਤਰ ਇਸਤੇਮਾਲ ਕਰਦੇ ਨੇ, ਰੱਬ ਨੂੰ ਵੀ ਰੱਬ ਸਾਡੇ ਨਾਲ ਰਿਆਇਤ ਕਰੇ, ਸਾਡੇ ਕੰਮ ਵਿਗੜੇ ਹੋਏ ਸਵਾਰੇ, ਇਹ ਆਸ ਰੱਖ ਕੇ ਚੱਲਦੇ ਨੇ ਸਾਰੇ ਲੋਕ। ਇਸ ਕਰਕੇ ਧਰਮ ਕਿਸੇ ਵਿਰਲੇ ਵਾਸਤੇ ਹੁੰਦਾ, ਅਸਲੀ ਧਰਮ ਕਿਸੇ ਵਿਰਲੇ ਵਾਸਤੇ ਹੁੰਦਾ। ਪਰਮਾਤਮਾ ਪਰਮੇਸ਼ਰ ਨਾਲ ਲਿੰਕ, ਪਰਮੇਸ਼ਰ ਦੀ ਗੱਲ ਸੁਣਨੀ ਕਰਨੀ ਉਸ ਵਿਰਲੇ ਨੂੰ ਹੈ ਜਿਹਨੇ ਸੰਸਾਰ ਤਿਆਗਣਾ, ਜਿਹੜਾ ਸੰਸਾਰ ਤੋਂ ਦੁਖੀ ਹੈ, ਜਿਹੜਾ ਸੰਸਾਰ ਤੋਂ ਦੁਖੀ ਹੈ ਪਰ ਸੰਸਾਰ ਦੇ ਦੁੱਖਾਂ ਨੂੰ ਸੁੱਖਾਂ 'ਚ ਬਦਲਣਾ ਚਾਹੁੰਦਾ ਸੰਸਾਰੀਆਂ ਨੂੰ, ਹੈ ਉਹਦੇ ਵਾਸਤੇ ਧਰਮ ਦੀ ਲੋੜ ਨਹੀਂ ਹੈ। ਇਸ ਸਿੱਖ ਕੋਈ ਬਿਰਲਾ ਸਿੱਖ ਬਣੂ ਜਿਹਨੂੰ ਲੋੜ ਹੋਊ, ਬਾਕੀਆਂ ਦੇ ਮਤਲਬ ਦੀ ਇਹ ਗੱਲ ਨਹੀਂ। ਇਹ ਨਹੀਂ ਬਾਕੀਆਂ ਦੇ ਮਤਲਬ ਦੀ ਗੱਲ। ਜਦੋਂ ਤੱਕ ਆਦਮੀ ਮਾਇਆ ਦਾ ਭੁੱਖ ਹੈ ਇਹਦਾ ਤਾਂ ਸਵਾਲ ਨਹੀਂ ਪੈਦਾ, ਉਹ 'ਤੇ ਕੀ ਲੈਣਾ, ਇਹਨਾਂ ਗੱਲਾਂ 'ਤੇ ਕੀ ਲੈਣਾ। ਲੋਕਾਂ ਰੀਤ ਦੇ ਵਿੱਚ ਹੈ ਉਹ ਫਸਿਆ, ਲੋਕਾਂ ਰੀਤ ਹੈ, ਇਹ ਹੋਮੇ ਪ੍ਰੀਤ ਹੈ। ਇਹ ਤੋਂ ਗਾਹਾਂ ਜਿਹੜਾ ਵੱਧਦਾ ਨਾ, ਲੋਕਾਂ ਰੀਤ ਨੂੰ ਤਿਆਗਦਾ, ਤੋੜਦਾ। ਹੁਣ ਲੋਕਾਂ ਰੀਤ ਵੀ ਪ੍ਰਚਲਿਤ ਹੋ ਗਈ ਸਾਡੇ ਗੁਰਦੁਆਰੇ 'ਚ, ਲੋਕ ਜਾਂਦੇ ਨੇ, ਲੋਕਾਂ ਰੀਤ ਬਣੀ ਹੋਈ ਹੈ, ਉਹ ਲੋਕਾਂ ਰੀਤ ਤੋੜਨੀ। ਲੋਕਾਂ ਰੀਤ ਜਨੇਊ ਪਾਉਣ ਸੀ ਤੋੜੀ, ਉਹ ਕਹਿੰਦੇ ਜੀ ਦੇ ਪਾ ਜਨੇਊ, ਬਾਹਰਲਾ ਜਨੇਊ ਨਹੀਂ, ਕੰਦਰ ਆਤਮਾ ਦੇ ਜਨੇਊ ਚਾਹੀਦੇ। ਮੈਂ ਨਵਾਂ ਸਵਾਲ ਖੜਾ ਕੀਤਾ ਨਾ ਉਹਨਾਂ ਨੇ, ਹੁਣ ਸਾਨੂੰ ਕਿਰਪਾਨ ਇੱਕ ਆਤਮਾ ਦੀ ਚਾਹੀਦੀ ਹੈ, ਇਹ ਸਰੀਰ ਦੀ ਹੈ, ਬਾਹਰਲੀ ਹੈ, ਇਹ ਬਾਹਰਲਾ ਜਨੇਊ ਹੀ ਹੈ, ਕੁਛ ਨਹੀਂ ਹੈ। ਆਤਮਾ ਦੀ ਚਾਹੀਦੀ ਹੈ, ਜੇ ਜਨੇਊ ਆਤਮਾ ਦਾ ਚਾਹੀਦਾ ਸੀ ਤਾਂ ਆਤਮ ਗਿਆਨ ਦੀ ਖੜਕ ਚਾਹੀਦੀ ਹੈ, ਗਿਆਨ ਖੜਕ ਚਾਹੀਦੀ ਹੈ। ਜੇ ਜਨੇਊ ਨਾਲ ਗੱਲ ਕੀਤੀ ਸੀ ਤਾਂ ਇੱਥੇ ਵੀ ਸਵਾਲ ਇਹੀ ਖੜਾ ਹੋਊ, ਗਿਆਨ ਖੜਕ ਲੈ ਮਨ ਸਿਉਂ ਲੂਝੈ, ਗਿਆਨ ਖੜਕ ਦੇ ਬਿਨਾਂ ਮਨ ਜਿੱਤਿਆ ਨਹੀਂ ਜਾਣਾ, ਮਨ ਜਿੱਤੇ ਦੇ ਬਿਨਾਂ ਜੱਗ ਜਿੱਤਿਆ ਨਹੀਂ ਜਾਣਾ, ਜੱਗ ਜਿੱਤਿਆ ਜਾਣਾ ਉਹੀ ਰਾਜ ਹੈ ਖਾਲਸੇ ਦਾ। ਸਾਰਾ ਜੱਗ ਪਰਮੇਸ਼ਰ ਦਾ ਰਾਜ ਹੈ ਨਾ, ਜੱਗ ਰਚਨਾ ਕੀ ਹੈ, ਭਾਵੇਂ ਝੂਠੇ ਹੈ ਪਰ ਹੈ ਤਾਂ ਪਰਮੇਸ਼ਰ ਦੀ ਰਚਨਾ ਨਾ। ਜੱਗ ਜਿੱਤਿਆ ਗਿਆ ਤੇ ਜੱਗ ਤੇ ਰਾਜ ਹੋ ਗਿਆ। ਜੱਗ ਤੇ ਰਾਜ ਕਿਵੇਂ ਹੋ ਗਿਆ? ਉਸ ਹੁਕਮ ਦਾ ਜਿਹੜਾ ਰਾਜ ਚੱਲਦਾ ਸੰਸਾਰ ਤੇ, ਹੁਕਮ ਦੇ ਵਿੱਚ ਲੀਨ ਹੋ ਗਿਆ, ਹਾਕਮ ਧੜੇ ਵਿੱਚ ਸ਼ਾਮਿਲ ਹੋ ਗਿਆ। ਜਿਹੜਾ ਕੈਬਨਿਟ ਦੇ ਵਿੱਚ ਚੱਲਿਆ ਗਿਆ, ਕੈਬਨਿਟ ਦਾ ਹੀ ਰਾਜ ਚੱਲਦਾ ਨਾ, ਹੁਣ ਹੁਕਮ ਦਾ ਕੈਬਨਿਟ ਦਾ ਹੀ ਚੱਲਦਾ, ਇਹ ਉਸ ਕੈਬਨਿਟ ਵਿੱਚ ਸ਼ਾਮਿਲ ਹੋ ਗਿਆ ਜਿਹਦਾ ਜੱਗ ਤੇ ਹੁਕਮ ਚੱਲਦਾ। ਜੇ ਤੂੰ ਮੇਰਾ ਹੋਇਆ ਰਹੇ ਜਗ ਤੇ ਰਹੋ, ਇਹਦਾ ਵੀ ਹੁਕਮ ਹੁਕਮ ਦੇ ਵਿੱਚ ਸ਼ਾਮਿਲ ਹੋ ਗਿਆ, ਇੱਕ ਸੁਰ ਹੋ ਗਿਆ, ਸੁਰ ਇੱਕ ਹੋ ਗਈ। ਜਾਂ ਖਜ਼ਾਨੇ 'ਚ ਬਹਿ ਗਿਆ, ਖਜ਼ਾਨੇ ਦਾ ਇੱਕ ਸੁਰ ਹੁਕਮ, ਇਹ ਉਸ ਪਾਰਲੀਮੈਂਟ ਦੇ ਵਿੱਚ ਸ਼ਾਮ ਦਾ ਹਿੱਸਾ ਬਣ ਗਿਆ। ਜਿਹਦਾ ਹੁਕਮ ਇੱਥੇ ਚੱਲਦਾ, ਸਮਝਾ ਕੇ ਇਹਦਾ ਹੋ ਹੀ ਗਿਆ ਭਾਈ, ਰਾਜ ਇੱਥੇ ਨਹੀਂ ਹੁੰਦਾ, ਇੱਥੇ ਨਹੀਂ ਹੋ ਸਕਦਾ ਸੰਸਾਰ 'ਤੇ, ਉੱਥੋਂ ਹੋ ਰਿਹਾ ਰਾਜ, ਰਾਜ ਉੱਥੋਂ ਇੱਥੇ ਹੋ ਰਿਹਾ ਹੈ। ਇੱਥੇ ਤਾਂ ਸਭ ਝੂਠੇ ਨੇ, ਰਾਜਾ ਉਸ 'ਚ ਹੀ ਲੜੀ ਜਾਂਦੇ ਨੇ, ਸੱਚਾ ਰਾਜ ਉੱਥੋਂ ਚੱਲ ਰਿਹਾ, ਅਸਲ 'ਚ ਉੱਥੋਂ ਹੀ ਚੱਲ ਰਿਹਾ, ਇਹ ਤਾਂ ਆਪਸ ਵਿੱਚ ਹੀ ਲੜਦੇ ਹੀ ਨੇ।